कांछी टीवी देख रहे सारे श्रोतियों मेरे वालों जय गुरुदेव धन गुरुदेव। अज असी फिर सेंसस का प्रोग्राम लैके हाजिर हुए हैं। रविदासी एंड वाल्मीकि सेंसस यूके सेंसस 2021 साडे कोल जो भी सेंसस बारे जानकारी होएगी वह असी तुहाडे नाल सांझी करांगे। ते नाल ही नाल धन्नवादी हाँ कांछी टीवी दे जिन्होंने सानू इत्थे आण के ये मैसेज सारी संगत तक सारे स्रोतियां तक पहुँचाउण दा मौका दिता। इहदे विच हंसराज बंगा जी, भोली रंधावा जी, बलवीर कलेर जी, राज बंगड़ जी का बहुत बहुत धन्नवाद जिन्होंने सानू जदों भी असी इन्हां दे कोल आए हाँ जदों भी किसी काम लई भी टाइम मंगिया प्रोग्राम करन लई ओह इन्हां ने सानू बड़े प्यार नाल उसे उही टाइम दिता है। असी इन्हां दा बहुत बहुत धन्नवाद करते हैं दास अपने वालों भी और BRC की पूरी टीम वालों भी। तो नाल दी नाल आपां मेरे नाल जिहड़े गैसट आए उन्होंने मिलते हैं। रायकरा जी जय गुरदेव जी। हाँ जी हजिंदर जी जय गुरदेव। रतू साहब जी जय गुरदेव जी। तो अज एक साडे लई बहुत वड्डी खुशखबरी आ और खुशी की गल आ साडी दोनों कम्यूनिटियां लई। असी एक अज गाना रिलीज़ किया सीगा यूके सेंसर 2021 वो बहुत वधिया अज गाना साडा रिलीज़ होया जिहड़ा असी अज कांछी टीवी तो फस्ट टाइम प्ले कर रहे हैं हुणे हुणे। इहदे बहुत वधिया वीडियो असी तुहानूं दिखा रहे हैं जिहड़ी आपां तुसीं देखो फिर आपां उसदे बारे गलबात करांगे। थैंक यू जी। दोवें
कम्यूनिटियां का बहुत बहुत धन्यवाद जिन्होंने इस गाने नू बहुत बढ़िया सपोर्ट की है। ये असी गाना अज ही रिलीज़ किया है। तो खुशी की गल यह है साड़िया दोनों कम्यूनिटियां वास्ते कि यह जिहड़ा गाना है ये व्यू जिहड़े वो 3 लाख तो उपर हो चुके हैं। 3 मिनट के इस गाने विच असी तुहानू बहुत वधिया मैसेज दे के समझाउण की कोशिश की है भी असी जे सारे जने रविदासिया लिखांगे तो आउण वाला टाइम जिहड़ा वो साडे लई बहुत वधिया होगा तो साडे नू जिहड़े आ साडे मिलदे हक जिहड़े आ वो मिलणगे। राज साहब तुहानू पहलां भी कई वारी ये दस चुके आ गल्लां आपां वो गल्लां नू दुबारा ना करदे होए जांदे आ राज साहब वाले ते तुसीं नाल दी नाल सानू स्टूडियो उत्ते फोन करके इस गाने बारे अपने विचार दस सकदे आ कि तुहानू किदां दा लगा साडा गाणा जे कोई कमी है कोई गलबात है तो तुसीं साडे नाल जरूर शेयर करो। थैंक यू जी। हाँ जी राय साहब जी तुसीं की कहना चाहुंदे गाने बारे? हाँ जी इहदे विच बहुत मेहनत गई आ तां इहदे विच आपां जरूर कहना चाहुंदे भी जिहड़ा आपां श्री गुरु रविदास टैंपल बोसल आ उन्होंने प्रजेंट किया आ ये गाने नू ये वीडियो नू तां उन्हां दा फिर धन्नवाद करदे आ। तां इस दे नाल ही बाकी सारे ही गुरु घर भी नाल ही साथ दिंदे आ ये नहीं कोई कमी की छड़ता। तो ये आप जरूर आप गाने का नाम लिखा यूके सेंसस 2021 ये प्रोग्राम यदा भी प्रोग्राम का नाम भी यही लिखा भी जी ना कंसिस्टेंसी सारे एक मैसेज जाए मैसेज आप भेजना बार भी एथनिक ग्रुप के आप रविदासिया लिखना रिलीजन रविदासिया लिखना और यूके सेंसस 2021 के तां जो एक मैसेज जाऊगा अपना मैसेज सारे तक पहुँचूगा। गाने का मकसद यही आ भी जिहड़ा अपना गाना आ तुसीं जो थोड़े को ना लिंक आ गया प्लीज़ तुसीं 10 जने होर नूं भेजो कि इहदा मैसेज तां जाणा इह गाना सेवा संगत दी आ जिहड़ा गाना दा फ्री असीं रिलीज़ किया आ तां कि भी सारे तक मैसेज चल जाए। जे थानू एक नूं मैसेज आउंदा ना प्लीज़ 10 जण्यां होर नूं भेजो। सो साढ़े जिन्हें हैगे आ रविदासी वाल्मीकि कम्यूनिटी सारे तक मैसेज भावें 10-10 वारी चल जाए पर जाए जरूर। राय साहब आप एक लाइव कॉल ले उस तों बाद अपनी गलबात जारी रखांगे। हाँ जी हैलो जी जय गुरुदेव जी। धन्नगदेव जी सोनू जी राय जी ते अपने रतू साहब जी बाकी बेनती कर जी भी है अपनी रविदासिया कम्यूनिटी जे गुरु महाराज जी है जुड़न जिदा है जिन्ना भी हो सके आप जिदा भी हिस्सा पाइए चंद लाइना मैं सारे ना सांझिया करना चाहते हाँ जरूर जी। कहते हैं कि हुण समा आ गया जुड़ने का अगे कदम बधा के तुरना आ मेहमाना ने बैर कमाया असी तो प्यार दिखावे मर्द शुमारी आनी है रविदासिया धर्म लिखावे हिंदू मुस्लिम सिख ईसाई ये सब साढ़े भाई भाई नाल लैके सारे धर्मां नूं मुल्क स्वर्ग बनावे मर्द शुमारी आनी है रविदासिया धर्म लिखावे चम मास से रख दे पुतले ये गल भुले बेचारे वख नहीं आ चमार हाँ सारे सब नू ये समझावे मर्द शुमारी होनी है रविदासिया तुम लिखावे कपटी सोच तो माल की खो संविधान दे ताई बचाना मूल निवासी रहबरां दी भी सोच से पैरा लावे मर्द शुमारी होनी है रविदासिया तुम लिखावे आसी लाइना ने गुरु रविदास ने सब नू किरत दा बल सिखाया परशोत्तम खोना जानते नहीं बस दसा नौहां दी खावांगे मर्द शुमारी होनी है रविदासिया धर्म लिखावांगे ये सब परशोत्तम लाल दियां लाइनां रविदासिया धर्म बारे। हाँ जी तो धन्यवाद कर दी उन्हां दा भी ते तुहाडा भी ते जिहड़े गुरुद्वारे स्पैशली बोलसल वाले जिहड़े पहिलां नाल जुड़े हन होर भी जिहड़े गुरुद्वारे नाल जुड़े हन उन्हां दा भी धन्यवाद कर दी बाकी नूं बेनती करदे हाँ कि इहदे विच जिन्ना भी हो सकदा हिस्सा पाओ। सारे नूं जय गुरदेव धन गुरदेव थैंक यू। जय गुरदेव जी धन गुरदेव। ये सन साडे चरणजीत जी कुंवंटरी तो सिमक जी अंकल बहुत वधिया मैसेज सानू दे के गए आ कि रविदासिया धर्म लिखावांगे नाल पूरा कविता बोल के मतलब भी समझा के गए आ भी सानू की फायदा होवेगा। तो हाँ जी रतू जी पहला तो तुहाडा भी बहुत बहुत थैंक यू जिहड़ा तुसीं बोलसल गुरु घर की कमेटी वालों इत्थे अज आण के इस प्रोग्राम विच हिस्सा लिया ते नाल नाल तुहाडा बहुत थैंक यू पूरी कमेटी का ते नाल तुहाडा धन्नवाद करदे आ असीं अपनी पूरी कमेटी वालों कि तुसीं साडा जिहड़ा गाणा है रिलीज़ किया। थैंक यू जी। थैंक यू थोड़ा बहुत जी रविदासिया जिन्हें भी अपने भैन भरा है इन्हों मैं बधाई देना चाहना क्योंकि जोड़ा सौग क्या है बड़ी मेहनत
ਤੁਸੀਂ ਕਮੇਟੀ ਨਹੀਂ ਕੀਤੀ ਹੈਗੀ ਹੈ, ਤੁਹਾਡੇ ਮੈਂਬਰਾਂ ਨੇ ਕੀਤੀ ਹੈਗੀ ਹੈ, ਦੇਖੋ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਕੋਈ ਫੰਡਿੰਗ ਨਹੀਂ ਮੰਗੀ, ਤੁਸੀਂ ਕੋਲੋਂ ਸਭ ਕੁਝ ਦਿੱਤਾ ਹੈਗਾ। ਸਹੀ, ਅਤੇ ਮੈਂ ਤੁਹਾਡਾ ਬਹੁਤ ਸ਼ੁਕਰ ਕਰਦਾ ਕਿ ਤੁਸੀਂ ਆਪਣਾ ਸੌਂਗ ਕੱਢਿਆ ਮੇਰੇ ਵਾਸਤੇ ਹੈਗਾ। ਅਤੇ ਹੋਰ ਕਮੇਟੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੋ ਵੀ ਮਾਰਚ 2021 'ਚ ਆ ਰਿਹਾ ਹੈਗਾ, ਇਹਨੂੰ ਜ਼ਰੂਰੀ ਸਫਲ ਬਣਾਉਣਾ ਹੈਗਾ। ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਜੋ ਵੀ ਲਿਖਣਾ ਹੈਗਾ ਨਾ, ਆਪਾਂ ਕਿਸੇ ਨੂੰ ਫੋਰਸ ਨਹੀਂ ਕਰ ਸਕਦੇ। ਹਾਂਜੀ, ਪਰ ਆਪਣੀ ਜਿੰਨੀ ਵੀ ਆਪਣੀ ਕਮੇਟੀ ਹੈਗੀ, ਆਪਾਂ ਕਹਿੰਦੇ ਰਵਿਦਾਸੀਆ ਜ਼ਰੂਰ ਲਿਖਾਓ ਤਾਂ ਕਿ ਸਾਨੂੰ ਸਾਡੇ ਆਉਣ ਵਾਲੀ ਜਿਹੜੀ ਫਿਊਚਰ ਹੈਗਾ ਉਹਨੂੰ ਆਪਾਂ ਦੇਖੀਏ ਕਿਹੜੇ ਹਿਸਾਬ ਨਾਲ ਸਾਨੂੰ ਪ੍ਰੋਫਿਟ ਹੋ ਸਕਦਾ, ਕੀ ਸਾਨੂੰ ਮਿਲਣਾ, ਕੀ ਨਹੀਂ ਮਿਲਣਾ ਮਿਲਣਾ ਹੈ ਨਾ। ਅਤੇ ਮੇਰਾ ਤਾਂ ਇਹੀ ਹੈ ਕਹਿਣਾ ਵੀ ਜ਼ਰੂਰ ਇਸ ਹਿੱਸਾ ਪਾਓ ਅਤੇ ਜਿੰਨੀ ਵੀ ਹੋ ਸਕਦੀ ਸੇਵਾ ਕਰੋ। ਸਹੀ ਆ, ਥੈਂਕ ਯੂ ਜੀ ਦੱਤੂ ਜੀ। ਅਤੇ ਨਾਲ ਦੀ ਨਾਲ ਆਪਾਂ ਭਾਅ ਜੀ ਉਹਨਾਂ ਤੋਂ ਪੁੱਛਦੇ ਹਾਂ, ਭਾਅ ਜੀ ਹੋਰ ਕੀ ਤੁਸੀਂ ਕਹਿਣਾ ਚਾਹੁੰਦੇ ਆ ਗਾਣੇ ਬਾਰੇ? ਆਪਾਂ ਇਹੀ ਕਹਿਣਾ ਚਾਹੁੰਦੇ ਜਿਨ੍ਹਾਂ ਦੇ ਨਾਲ ਆਪਾਂ ਰਲ ਕੇ ਕੀਤਾ ਆ। ਹਾਂਜੀ, ਆਪਣੇ ਸਿੰਗਰ ਬਖਸ਼ੀ ਬਿੱਲਾ ਜੀ, ਹਾਂਜੀ, ਤਾਂ ਕੋ ਸਿੰਗਰ ਪ੍ਰੇਮ ਲਥਾ ਜੀ, ਇਹਨਾਂ ਦਾ ਬਹੁਤ ਦੇਣਾ, ਪਤਾ ਨਹੀਂ ਕਿੰਨੀ ਵਾਰੀ ਅਸੀਂ ਰੀਟੇਕ ਕਰਾਇਆ ਕਿ ਆਹ ਕਰੋ ਇੱਦਾਂ ਕਰੋ। ਰਾਏ ਸਾਹਿਬ ਜੀ, ਆਪਾਂ ਇੱਕ ਲਾਈਵ ਕੋਲ ਲੈ ਲਈਏ, ਉਸ ਤੋਂ ਬਾਅਦ ਆਪਣੀ ਗੱਲਬਾਤ ਜਾਰੀ ਰੱਖਾਂਗੇ। ਹਾਂਜੀ, ਜੈ ਗੁਰਦੇਵ ਜੀ, ਹੈਲੋ। ਹੈਲੋ, ਹਾਂਜੀ, ਜੈ ਗੁਰਦੇਵ ਜੀ, ਕੌਣ ਸਾਹਿਬ ਬੋਲਦੇ ਜੀ? ਧੰਨ ਗੁਰਦੇਵ ਜੀ, ਹਾਂਜੀ, ਠੀਕ ਠਾਕ ਜੀ, ਭਾਜੀ ਨਾਮ ਦੱਸੋਗੇ ਪਲੀਜ਼ ਆਪਣਾ ਸਰੋਤੇ ਨੂੰ? ਆਪਣਾ ਨਾਮ ਦੱਸੋਗੇ ਸਰੋਤਿਆਂ ਨੂੰ ਪਲੀਜ਼? ਹਾਂਜੀ, ਮੇਰਾ ਨਾਮ ਹੈਗਾ ਸਿੰਘ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ? ਹਾਂਜੀ ਹਾਂਜੀ ਭਾਜੀ, ਗੱਲ ਕਰਦੇ ਰਹੋ, ਤੁਹਾਡੀ ਆਵਾਜ਼ ਸੁਣ ਰਹੀ ਆ ਸਾਨੂੰ, ਸਰੋਤੇ ਸੁਣ ਰਹੇ ਆ ਤੁਹਾਨੂੰ? ਲੱਗਦਾ ਕੋਲ ਡਰੋਪ ਹੋ ਗਈ। ਹਾਂਜੀ, ਉਹ ਗਾਣੇ ਦਾ ਕਹਿ ਰਿਹਾ ਸੀ ਕਿ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਚੱਲਦਾ। ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ। ਹਾਂਜੀ ਰਾਜ ਸਾਹਿਬ ਜੀ, ਤਾਂ ਇਸੇ ਤਰ੍ਹਾਂ ਆਪਣੇ ਚਰਨਜੀਤ ਸਿਮਕ ਜੀ ਹੁਣੀ ਕੋਲਰ ਹੁਣ ਆਏ ਸੀਗੇ, ਜੇ ਨਹੀਂ ਲਾਈਨ ਡਰੋਪ ਹੋ ਗਈ ਫੇਰ ਕੋਲ ਕਰ ਲੈਣਾ। ਤਾਂ ਸਿਮਕ ਜੀ ਹਰ ਵੇਲੇ ਰੈਡੀ ਰਹਿੰਦੇ ਆ ਦੂਸਰੇ ਸੇਵਾਕਾਂ ਨੂੰ। ਮੈਨੂੰ ਕੋਵੈਂਟਰੀ ਦਾ ਯਾਦ ਆ, ਹਜੇ ਵੀ ਕੋਵੈਂਟਰੀ ਵਿੱਚ ਇੱਦਾਂ ਹੀ ਆ, ਜਦੋਂ ਅਸੀਂ ਕਹਿੰਦੇ ਪ੍ਰੋਗਰਾਮ ਕਰਨਾ, ਕਹਿੰਦੇ ਕਰੋਨਾ ਵਾਇਰਸ ਕਰਕੇ ਥੋੜ੍ਹਾ ਕੁ ਰੁਕਿਆ ਆ। ਤਾਂ ਜਦੋਂ ਹੀ ਅਸੀਂ 2011 ਵਿੱਚ ਕਹਿਣਾ ਵੀ ਅਸੀਂ ਕਿੱਥੇ ਜਾਈਏ ਨੈਕਸਟ, ਕਹਿੰਦੇ ਕੋਵੈਂਟਰੀ ਆ ਜਾਓ। ਤਾਂ ਮੈਂ ਕੋਵੈਂਟਰੀ ਨੂੰ ਆਪਣਾ ਸੈਕਿੰਡ ਹੋਮ ਮੰਨਣ ਲੱਗ ਪਿਆ ਸੀਗਾ, ਜੋ ਕਿਤੇ ਪ੍ਰੋਗਰਾਮ ਇਹ ਨਹੀਂ ਹਰ ਵੇਲੇ ਹੋਸਟ ਕਰਨਾ। ਜਿੱਦਾਂ ਮੈਂ ਦੂਸਰੇ ਪ੍ਰੋਗਰਾਮ ਵਿੱਚ ਵੀ ਦੱਸਿਆ ਸੀ, ਆਪਣੇ ਬੈਡਫਰਡ ਜਾਂਦੇ, ਉੱਥੇ ਵੀ ਬੜਾ ਸਤਿਕਾਰ ਮਾਣ ਕਰਦੇ ਆ। ਤਾਂ ਜਦੋਂ ਹੌਸਲਾ ਮਿਲਦਾ ਆ ਫਿਰ ਬੰਦੇ ਨੂੰ ਆਪ ਖੁਦ ਦੌੜ ਭੱਜ ਕਰਦਾ ਆ। ਸਹੀ ਹੈ ਜੀ। ਹਾਂਜੀ ਰੱਤੂ ਸਾਹਿਬ ਜੀ, ਹੋਰ ਤੁਸੀਂ ਕੋਈ ਗੱਲਬਾਤ ਮੈਸੇਜ ਦੇਣਾ ਚਾਹੁੰਦੇ ਸੰਗਤ ਨੂੰ ਕਿ ਤੁਸੀਂ ਇਹਦੇ ਵਿੱਚ ਜਿਹੜਾ ਸੈਂਸਸ ਵਿੱਚੋਂ ਜ਼ਰੂਰ ਸਾਰੇ ਜਿਹੜੇ ਯੋਗਦਾਨ ਪਾਓ, ਸਾਰੇ ਗੁਰੂ ਘਰਾਂ ਨੂੰ ਵੀ ਨਾਲ ਜੋੜਨ ਲਈ ਬੇਨਤੀ ਕਰੋ ਪਲੀਜ਼। ਹਾਂਜੀ, ਮੈਂ ਤਾਂ ਹੱਥ ਬਣ ਕੇ ਬੇਨਤੀ ਕਰਦਾ ਕਿ ਜਿੰਨੇ ਵੀ ਆਪਣੇ ਗੁਰੂ ਘਰ ਹੈਗੇ ਆ, ਆਪਾਂ ਇੱਕ ਕਮਿਊਨਿਟੀ ਨੂੰ ਜੋੜਨਾ ਆ, ਆਪਾਂ ਬਿਲਕੁਲ ਤੋੜਨਾ ਨਹੀਂ, ਆਪਾਂ ਜੋੜਨਾ ਆ, ਕਿਉਂਕਿ ਜਿੰਨੇ ਵੀ ਗੁਰਦੁਆਰੇ ਹੈਗੇ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਆ। ਹਾਂਜੀ, ਇਹ ਕਿਸੇ ਦਾ ਇੱਕ ਦੀ ਨਹੀਂ, ਸਾਧ ਸੰਗਤ ਜਿੰਨੀ ਵੀ ਆਪਾਂ ਕਹਿੰਦੇ ਜਿੰਨੀ ਹੋ ਸਕਦੀ ਹੈ ਉਹਨੂੰ ਇਕੱਠਾ ਕਰਨਾ ਆਪਾਂ। ਬਿਲਕੁਲ, ਅਸੀਂ ਸਾਡਾ ਪ੍ਰਚਾਰ ਇੱਦਾਂ ਦਾ ਹੋਣਾ ਚਾਹੀਦਾ ਕਿ ਸੰਗਤ ਇਕੱਠੀ ਹੋਵੇ, ਨਾ ਕਿ ਟੁੱਟੇ। ਹਾਂਜੀ, ਸਾਡੇ ਜਿਹੜੇ ਗੁਰੂ ਘਰ ਦੇ ਮੈਂਬਰ ਆ ਉਹਨਾਂ ਦਾ ਵੀ ਇਹੀ ਮਕਸਦ ਹੋਣਾ ਚਾਹੀਦਾ ਕਿ ਗੁਰੂ ਘਰ ਦੇ ਨਾਲ ਸੰਗਤ ਵੱਧ ਤੋਂ ਵੱਧ ਜੁੜੇ, ਵੱਧ ਤੋਂ ਵੱਧ ਜਿਹੜਾ ਰਵਿਦਾਸੀਆ ਧਰਮ ਲਿਖਿਆ ਜਾ ਸਕੇ। ਇਹ ਜਿਹੜੇ ਕਮੇਟੀ ਮੈਂਬਰ ਆ ਉਹਨਾਂ ਨੂੰ ਉੱਥੇ ਦੱਸਣ ਭਾਜੀ, ਜਿੱਦਾਂ ਹੁਣ ਆਪਾਂ ਟੀ ਵੀ 'ਤੇ ਪ੍ਰੋਗਰਾਮ ਕਰ ਰਹੇ ਹਾਂ, ਉਸੇ ਤਰ੍ਹਾਂ ਸਾਰੇ ਗੁਰੂ ਘਰਾਂ ਦੇ ਵਿੱਚ ਇਸ ਚੀਜ਼ ਦਾ ਪ੍ਰਚਾਰ ਹੋਣਾ ਚਾਹੀਦਾ ਕਿ ਜਿਹੜਾ ਸਾਡਾ ਮੈਸੇਜ ਆ ਉਹ ਵੱਧ ਤੋਂ ਵੱਧ ਬਾਹਰ ਜਾ ਸਕੇ। ਆਪਾਂ ਰਾਜ ਸਾਹਿਬ ਇੱਕ ਲਾਈਵ ਕਾਲ ਲੈ ਲਈਏ, ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ। ਹਾਂਜੀ, ਹੈਲੋ ਜੀ, ਹੈਲੋ ਹੈਲੋ ਹੈਲੋ, ਹਾਂਜੀ, ਜੈ ਗੁਰਦੇਵ ਜੀ। ਹੈਲੋ, ਜੈ ਗੁਰਦੇਵ ਜੀ। ਜੈ ਗੁਰਦੇਵ ਭਾਜੀ, ਗਗਨ ਭਾਜੀ, ਗਗਨ ਬੋਲ ਰਿਹਾ ਜੀ ਕੋਵੈਂਟਰੀ ਤੋਂ। ਹਾਂਜੀ ਭਾਜੀ, ਜੈ ਗੁਰਦੇਵ ਜੀ, ਤੁਹਾਨੂੰ ਸਰੋਤੇ ਸੁਣ ਰਹੇ ਆ, ਗੱਲ ਕਰੋ ਜੀ ਆਪਣੀ ਪਲੀਜ਼। ਹਾਂਜੀ ਹਾਂਜੀ, ਮੇਰੀ ਆਵਾਜ਼ ਲਾਈਵ ਹੈ ਜੀ ਹੁਣ? ਮੈਂ ਹਾਂਜੀ ਆ ਰਹੀ ਆਵਾਜ਼ ਭਾਜੀ, ਗੱਲ ਕਰੋ। ਗਗਨ ਭਾਜੀ ਆਪਣੇ ਟੀ ਵੀ ਦੀ ਆਵਾਜ਼ ਬੰਦ ਕਰ ਲਓ। ਗਗਨ ਭਾਜੀ ਤੁਸੀਂ ਆਪਣੇ ਟੀ ਵੀ ਦੀ ਆਵਾਜ਼ ਬੰਦ ਕਰ ਦਿਓ ਅਤੇ ਤੁਸੀਂ ਫੋਨ 'ਤੇ ਤੁਹਾਡੀ ਆਵਾਜ਼ ਸਰੋਤੇ ਸੁਣ ਰਹੇ ਆ, ਤੁਸੀਂ ਗੱਲ ਕਰ ਸਕਦੇ ਹੋ। ਹੈਲੋ, ਹਾਂਜੀ, ਲੱਗਦਾ ਕਾਲ ਡਰੋਪ ਹੋ ਗਈ, ਦੁਬਾਰਾ
ट्राई करन गगन भाजी थैंक यू उन्होंने बहुत बहुत। हाँ जी राय साहब जी आप कितने? हाँ जी आप चरणजीत सिंह खुणा बारे तकतीम बारे कॉमेंट्री बारे कहते इन्होंने नाल अपने गगन नार भी दूसरे शामिल आ। हाँ जी जिन्होंने जिन्हें प्रोग्राम अपने गुरु घर भी किए दोनों गुरु घर प्रोग्राम आपते साथ दिता तो गगन जी हर भाजी गगन उन्होंने दोबारा ले लिया उन्होंने कोल पहला। हाँ जी भाजी जय गुरुदेव जी। जय गुरुदेव जी दुग्गल साहब कार अंकल जय गुरुदेव जी। जय गुरुदेव जी गगन बोल रहे जी कॉमेंट्री तो। हाँ जी गगन भाजी स्वागत है जी तुहाडा कंची टीवी ते। थैंक यू जी पहला थैंक यू तुहाडा बहुत बहुत जरा तुसी ना एजुकेट कर रहे लोगों नु बहुत ज्यादा और हुण अपने को टाइम आ जिहड़ा हुण अपने को बेस्ट टाइम आ ते अपने आने वाले समय दे समाज नु एक चीज दे जाइए हुण बिलकुल और मेरे ख्याल दे नाल सारे समाज ने समझन दी लोड़ आ कि जब तक असी अपने आप नूं काउंट नहीं करते अपने आप नूं एस्टैबलिश नहीं करते तद तक सारे जिहड़ियां बहुत सारी चीजां साडे हत्थों छुटदियां जाणियां छुटदियां रहणियां आ। हाँ जी सो टाइम ना जे असी ना अपने हक्कां नूं समझ के अपने आप नूं ऑर्गेनाइज करके इदां एक बार हुण संसद दे विच हंबला मार लईए सारे बिलकुल मेरे ख्याल दे नाल ना जिहड़ी साडे विच डर दी भावना जां संग शर्म दी भावना आ ਉਹ ਕੱਢ ਦੇਣੀ ਚਾਹੀਦੀ ਸਾਨੂੰ ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਤੋਂ ਜਿਹੜੀ ਸੇਧ ਸਿੱਖਿਆ ਇਹੀ ਮਿਲਦੀ ਆ ਕਿ ਸਮਾਜ ਦੇ ਵਿੱਚ ਕਿੱਡੀ ਵੀ ਮਰਜ਼ੀ ਸਾਨੂੰ ਪ੍ਰੋਬਲਮ ਕਿਉਂ ਨਾ ਹੋਵੇ ਸਾਡਾ ਜਿਹੜਾ ਅਸੀਂ ਜਦੋਂ ਸਾਡੇ ਵਿੱਚ ਆਪਣਾ ਜਿੱਦਾਂ ਆਪਣੀ ਹਿੰਮਤ ਹੈਗੀ ਆ ਤਾਂ ਉਹ ਹਿੰਮਤ ਨੂੰ ਇੱਕ ਵਾਰੀ ਵਰਤੀਏ ਪ੍ਰੋਪਰਲੀ ਤਾਂ ਕਿ ਸਮਾਜ ਦੇ ਵਿੱਚ ਅਸੀਂ ਤਰੱਕੀ ਦੇ ਰਾਹ 'ਤੇ ਚੱਲ ਸਕੀਏ। ਜੈ ਗੁਰਦੇਵ ਧੰਨ ਗੁਰਦੇਵ ਥੈਂਕ ਯੂ ਵੈਰੀ ਮੱਚ। ਥੈਂਕ ਯੂ ਜੀ ਇਹ ਸਨ ਸਾਡੇ ਗਗਨ ਨਾਰ ਜੀ ਕੁਆਂਟਰੀ ਤੋਂ। ਭਾਜੀ ਹੁਣੀ ਹਲੇ ਠੀਕ ਵੀ ਨਹੀਂ ਗਏ ਤਾਂ ਫਿਰ ਵੀ ਦੇਖੋ ਸਾਡਾ ਬੈਠ ਕੇ ਪ੍ਰੋਗਰਾਮ ਸੁਣ ਰਹੇ ਔਰ ਕਿੰਨਾ ਵਧੀਆ ਮੈਸੇਜ ਦੇਣ ਡਏ ਆ ਕਿ ਸਾਨੂੰ ਹੁਣ ਇਕੱਠੇ ਹੋਣ ਦਾ ਟਾਈਮ ਆ ਸਾਡੇ ਕੋਲ ਮੌਕਾ ਆ ਅਤੇ ਸਾਨੂੰ ਵੱਧ ਤੋਂ ਵੱਧ ਰਵਿਦਾਸੀਆ ਧਰਮ ਲੈ ਕੇ ਇਹਦੀ ਸਪੋਰਟ ਕਰਨੀ ਚਾਹੀਦੀ ਆ। ਹਾਂਜੀ ਰਾਏ ਸਾਹਿਬ ਜੀ। ਹਾਂਜੀ ਜਿੰਦਰ ਸਾਹਿਬ ਜੀ ਯਾਦ ਆ ਤੁਸੀਂ ਕੋਵੈਂਟਰੀ ਗਏ ਸੀਗੇ ਤਾਂ ਗਗਨ ਸਾਹਿਬ ਨੂੰ ਜਦੋਂ ਇੰਟਰਵਿਊ ਕਰਨ ਗਏ ਹਾਂਜੀ ਆਪਾਂ ਦੱਸਿਆ ਵੀ ਬਿਮਾਰ ਵੀ ਆ। ਹਾਂਜੀ ਜਿਸ ਤਰ੍ਹਾਂ ਗਗਨ ਜੀ ਨੇ ਹਿੰਮਤ ਕਰਕੇ ਸਾਡਾ ਸ਼ੇਰ ਆ ਸਹੀ ਆ ਕਰਕੇ ਜਿਹੜਾ ਅਸੀਂ ਕਿਹਾ ਵੀ ਸ਼ੇਰ ਦੌੜਦਾ ਉੱਠ ਖੜ ਤੇਰੀ ਲੋੜ ਆ ਸਾਨੂੰ ਕਰਕੇ ਹਰ ਵੇਲੇ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਸਾਨੂੰ ਕਹਿੰਦਾ ਕਦੀ ਮਨਾ ਨਹੀਂ ਕਰਦਾ ਕਹਿੰਦਾ ਹੋ ਜਾਊਗਾ ਕਰ ਦਿੰਦੇ ਹਾਂ। ਜਦੋਂ ਇੱਦਾਂ ਉਹ ਵੀ ਪ੍ਰੋਗਰਾਮ ਕਰਦੇ ਇੱਦਾਂ ਹੌਸਲੇ ਮਿਲਣਾ ਉੱਠਣ ਤਾਂ ਉਹਨਾਂ ਦੀ ਸਾਨੂੰ ਬਹੁਤ ਲੋੜ ਆਉਣੀ ਜਿੱਦਾਂ ਕਹਿੰਦੇ ਆ ਵੀ ਤੁਸੀਂ ਪ੍ਰੋਗਰਾਮ ਕੋਵੈਂਟਰੀ ਵਿੱਚ ਸਾਰੇ ਔਰਗਨਾਈਜ਼ ਕਰਦੇ ਸੀ ਸਹੀ ਨਹੀਂ ਜਿਸ ਦਿਨ ਅਸੀਂ ਉੱਥੇ ਵਜੀ ਜਿਹੜੀ ਆਪਾਂ ਗਾਣੇ ਦੇ ਵਿੱਚ ਵੀਡੀਓ ਦੇਖ ਲਈ ਹੋਣੀ ਸਾਰੇ ਜਣੇ ਜਿਸ ਦਿਨ ਅਸੀਂ ਗਏ ਹਾਂ ਚਰਨਜੀਤ ਸਿੰਘ ਅੰਕਲ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਅਤੇ ਸਾਨੂੰ ਘਰ ਘਰ ਲੈ ਕੇ ਗਏ ਸਾਡੇ ਗਾਣੇ ਦੀ ਵੀਡੀਓ ਬਣਵਾਈ। ਅੰਕਲ ਜੀ ਤੁਹਾਡਾ ਬਹੁਤ ਬਹੁਤ ਥੈਂਕ ਯੂ ਚਰਨਜੀਤ ਸਿੰਘ ਜੀ। ਹਾਂਜੀ ਰਤੂ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹੀ ਫਿਰ ਮੁੜ ਕੇ ਫਿਰ ਸੈਂਸਰ ਵਾਲੀ ਗੱਲ ਆ ਜਾਂਦੀ ਹੈ। ਦੇਖੋ ਅਸੀਂ ਤਾਂ ਇਹੀ ਕਹਿੰਦੇ ਵੀ ਜਿੰਨਾ ਵੀ ਹੋ ਸਕਦਾ ਹਾਂਜੀ ਇਕੱਠੇ ਹੋਈਏ। ਹਾਂਜੀ ਇਕੱਠੇ ਹੋ ਕੇ ਆਪਣਾ ਗੁਰੂ ਰਵਿਦਾਸ ਮਹਾਰਾਜ ਜਾਂ ਜੋ ਵੀ ਨਾਂ ਹੈਗਾ ਉਹ ਚਮਕਾਈਏ। ਗੁੱਡ ਪੁਆਇੰਟ। ਇਹ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਹੈ ਉਹਨਾਂ ਨੂੰ ਸਾਨੂੰ ਕਿਸੇ ਨੇ ਕੁਛ ਦਿੱਤਾ ਅਸੀਂ ਉਹਨਾਂ ਨੂੰ ਕੁਛ ਦੇ ਦਈਏ ਸਾਡਾ ਤਾਂ ਇਹੀ ਕਹਿਣਾ ਹੈਗਾ। ਬਿਲਕੁਲ ਬਾਕੀ ਮੈਂ ਸਰ ਜਿਹੜਾ ਸੌਂਗ ਤੁਸੀਂ ਬਣਾਇਆ ਹੈਗਾ ਇਹਦੇ ਬਾਰੇ ਮੈਂ ਹੈਪੀ ਹਾਂ ਕਿਉਂਕਿ ਆਪਣਾ ਬਹੁਤ ਸਾਲ ਗੁਰੂ ਗੋਬਿੰਦ ਪ੍ਰਜੈਂਟਰ ਕੀਤਾ ਹੈਗਾ। ਹਾਂਜੀ ਤੁਸੀਂ ਕਿਹਾ ਸੀ ਕਿ ਚਲੋ ਠੀਕ ਹੈ। ਹਾਂਜੀ ਅਤੇ ਦੇਖੋ ਜੀ ਜਦੋਂ ਅਸੀਂ ਸੈਂਸਸ ਸ਼ੁਰੂ ਕੀਤੀ ਆ ਜਦੋਂ ਵੀ ਕੋਈ ਗੱਲਬਾਤ ਹੋਈ ਆ ਤਾਂ ਮੇਰੇ ਤੋਂ ਵਧੀਆ ਤੁਹਾਨੂੰ ਰਾਏ ਸਾਹਿਬ ਜੀ ਦੱਸਣਗੇ ਕਿੱਥੇ ਜਦੋਂ ਵੀ ਅਸੀਂ ਇਹਨਾਂ ਨੇ ਵੋਲਸਲ ਗੁਰੂ ਘਰ ਕਮੇਟੀ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਕੀ ਕਿਹਾ? ਜਦੋਂ ਹੀ ਆਪਾਂ ਪ੍ਰੋਗਰਾਮ ਸ਼ੁਰੂ ਕੀਤਾ ਜਦੋਂ 2000 ਦੇ ਵਿੱਚ ਆਪਾਂ ਜਿੱਦਾਂ ਦੱਸਿਆ ਰੀਸਰਚ ਕਰਦੇ ਸੀ ਪਤਾ ਕਰਦੇ ਸੀ ਡੇਟ ਦਾ ਤਾਂ ਜਦੋਂ ਆਪਾਂ 2000 ਦੇ ਵਿੱਚ ਫੈਸਲਾ ਵੀ ਕੀਤਾ ਵੀ ਅਸੀਂ ਕੀ ਧਰਮ ਲਿਖੀਏ ਤਾਂ ਅਸੀਂ ਉਦੋਂ ਵੀ ਰਵਿਦਾਸੀਆ ਲਿਖਣ ਦਾ ਫੈਸਲਾ ਕੀਤਾ ਉਦੋਂ ਵੀ ਬੋਸਲ ਗੁਰੂ ਘਰ ਬੈਠੇ ਸੀਗੇ ਉਦੋਂ ਹੀ ਗੱਲ ਹੋ ਗਈ ਤਾਂ ਫਿਰ ਜਦੋਂ 2011 ਵਿੱਚ ਲਾਂਚ ਕੀਤਾ ਉਦੋਂ ਵੀ ਆਪਾਂ ਬੋਸਲ ਗੁਰੂ ਘਰ ਦੇ ਵਿੱਚੋਂ ਉਹਨੇ ਕਹਿਤਾ ਜੀ ਆਇਆਂ ਨੂੰ ਤਾਂ ਇਹਦੇ ਵਿੱਚ ਇਹ ਨਹੀਂ ਗਾ ਬਾਕੀ ਇਹਨੇ ਘੱਟ ਹਿੱਸਾ ਦਿੱਤਾ ਮੇ ਬੀ ਕਰਕੇ ਮਿਡਲੈਂਡਸ ਦੇ ਵਿੱਚ ਸੀਗੇ ਤਾਂ ਮਿਡਲੈਂਡਸ ਵਿੱਚ ਸਾਥ ਦਿੱਤਾ ਸਾਰਿਆਂ ਨੇ ਇਹ ਨਹੀਂ ਗਾ ਵੀ ਜਿੰਨੇ ਗੁਰੂ ਘਰਾਂ ਵਿੱਚ ਗਏ ਕਮਿਊਨਿਟੀ ਸੈਂਟਰਾਂ 'ਤੇ ਗਏ ਆ ਸਾਰਿਆਂ ਨੇ ਪਿਆਰ ਕੀਤਾ ਸਤਿਕਾਰ ਕੀਤਾ ਇਹ ਨਹੀਂ ਕੋਈ ਵੀ ਗੱਲ ਕਰਦੇ ਵੀ ਆ ਐਂਡ ਤਾਂ ਇਹਦੇ ਵਿੱਚ ਜਦੋਂ ਆਪਾਂ 2001 ਮੈਂ ਰਿਕੁਐਸਟ ਬੇਨਤੀ ਕਰਨੀ ਜਦੋਂ 2000 ਦੇ ਨਾ ਜਿਹੜੇ ਬੱਚੇ ਆ ਜਿਹੜਾ ਬੱਚਾ ਨਾ 21 ਮਾਰਚ 2011 ਵਿੱਚ ਬੋਰਨ ਹੋਏ ਆ
उस दिन जो उस तो पहला उस साल के हूँ बच्चा 11-10 साल का हो गया है भाजी। आप एक लाइव कॉल ले ली उस तो बाद गलबात जारी रखेंगे। हाँ जी हैलो जी जय गुरुदेव जी। हैलो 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 जी जय गुरुदेव भाजी टीवी की आवाज़ बंद करो प्लीज। हेलो हाँ जी जय गुरुदेव जी भाजी टीवी की आवाज बंद कर दो प्लीज पीछे करती जी करती। थैंक यू वेरी मच जी। हाँ जी कौन साहब बोलते जी। हाँ जी भाजी नाम दस दोगे अपना स्रोते नु निरंजन दास समराए। थैंक यू जी नाम साहब। हाँ जी अंकल जी जय गुरुदेव धन गुरुदेव। जय गुरुदेव धन गुरुदेव। अंकल तुहाडा स्वागत है पहला तो कंछी टीवी ते वोलसल गुरु घर तो साढ़े प्रधान साहब निरंजन दास समराए जी। हाँ जी अंकल जी की मैसेज देना चाहते हो तुसी श्रोते? आई एम वेरी प्राउड टुडे। थैंक यू। सी हैव टू मेंबर ऑन द स्टेज दे आर डूइंग वेल एस्टेब्लिशिंग श्री रविदासिया रिलीजियस एडवर्टाइजिंग। वी आर वेरी वेरी प्राउड। वी ऑलवेज वेलकम देम इन बोथ ऑफ गुरु घर ऑल द टाइम। एनीथिंग एनी हैपेंड be here with the Ravidasiya community. Thank you very much. Rai sahab ji ki kehna chahte ho? Lo ta man khush ho gaya ਵੀ ਜਿਨ੍ਹਾਂ ਦਾ ਜ਼ਿਕਰ ਕਰਦੇ ਸੀ ਜਿਨ੍ਹਾਂ ਨੂੰ ਯਾਦ ਕਰਦੇ ਸੀ ਜਦੋਂ ਆਪਣੇ ਪਿਆਰਿਆਂ ਨੂੰ ਯਾਦ ਕਰੋ ਨਾ ਹਾਂਜੀ ਉਹ ਫਿਰ ਆਪੇ ਹੀ ਆ ਜਾਂਦੇ ਹੁੰਦੇ ਆ ਬਿਲਕੁਲ ਖਿੱਚ ਪੈ ਜਾਂਦੀ ਆ ਹਾਂਜੀ ਤਾਂ ਇਸੇ ਤਰ੍ਹਾਂ ਪ੍ਰਧਾਨ ਜੀ ਆਪਣੇ ਜਗਿੰਦਰ ਰੱਤੂ ਜੀ ਇਸੇ ਤਰ੍ਹਾਂ ਆਪਣੇ ਹਰਜਿੰਦਰ ਜੀ ਸਾਥ ਦੇਣਾ ਹਾਂਜੀ ਜ਼ਰੂਰ ਇੱਦੇ ਦਿੰਦੇ ਰਹੋ ਬਿਲਕੁਲ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਨਾ ਰਵਿਦਾਸੀਆ ਲਿਖ ਲਿਆ ਐਥਨਿਕ ਰਿਲੀਜਨ ਤੁਹਾਡਾ ਐਥਨਿਕ ਕਮਿਊਨਿਟੀ ਕੀ ਆ ਰਿਲੀਜਨ ਤੇ ਵੀ ਤੁਸੀਂ ਜੇ ਰਵਿਦਾਸਿਆ ਲਿਖ ਸਕਦੇ ਲਿਖੋ। ਰਾਏ ਸਾਹਿਬ ਜੀ ਆਪਾਂ ਇੱਕ ਪਹਿਲਾਂ ਲਾਈਵ ਕਾਲ ਲੈ ਲਈ ਉਸ ਤੋਂ ਬਾਅਦ ਗੱਲਬਾਤ ਜਾਰੀ ਰੱਖਾਂਗੇ। ਹਾਂਜੀ ਜੈ ਗੁਰਦੇਵ ਜੀ। ਹਾਂਜੀ ਸੁਣਦੇ ਜੀ? ਹਾਂਜੀ ਸੁਣ ਰਿਹਾ ਜੀ। ਭਾਅ ਜੀ ਆਪਣਾ ਨਾਮ ਦੱਸ ਦੋਗੇ ਪਲੀਜ਼ ਸਰੋਤੇ ਨੂੰ? ਹਾਂਜੀ ਮੇਰਾ ਨਾਮ ਜੋਸ਼ੀ ਰਾਮ ਤੇ ਮੈਂ ਕਾਵੈਂਟਰੀ ਤੋਂ ਬੋਲਦਾ ਹਾਂ। ਸਾਹਿਬ ਸ਼੍ਰੀ ਗੁਰੂ ਰਵਿਦਾਸ ਟੈਂਪਲ ਫੋਲਜਲ ਕਾਵੈਂਟਰੀ ਰਾਏਕਾਰਾ ਸਾਹਿਬ। ਹਾਂਜੀ ਤੇ ਰਤੂ ਸਾਹਿਬ ਮੈਂ ਸਾਰਿਆਂ ਨੂੰ ਤੁਹਾਨੂੰ ਨਮਸਕਾਰ ਜੈ ਗੁਰਦੇਵ ਆਦਾਬ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਔਰ ਕਾਂਸ਼ੀ ਟੀਵੀ ਨੂੰ ਵਧਾਈ ਦਿੰਦਾ ਜਿਹੜਾ ਤੁਸੀਂ ਅੱਜ ਗੀਤ ਰਿਲੀਜ਼ ਕੀਤਾ ਨਾ। ਹਾਂਜੀ ਕਿ 2021 ਸੈਂਸਸ ਦੇ ਵਿੱਚ ਰਵਿਦਾਸੀਆ ਜੋ ਨਾਮ ਲਿਖਾਉਣਾ ਇਹ ਬਹੁਤ ਤੁਸੀਂ ਯੂ ਹੈਵ ਡਨ ਦਾ ਰਾਈਟ ਥਿੰਗ ਐਟ ਦਾ ਰਾਈਟ ਟਾਈਮ। ਥੈਂਕ ਯੂ ਜੀ। ਅਸੀਂ ਸਾਨੂੰ ਬਹੁਤ ਖੁਸ਼ੀ ਆ ਔਰ ਇਹ ਜੋ ਪੈਗਾਮ ਹੈ ਰਵਿਦਾਸੀਆ ਕੌਮ ਨੂੰ ਔਰ ਵਾਲਮੀਕੀਆ ਕੌਮ ਨੂੰ ਜਾਗਰਤ ਕਰਨ ਵਾਸਤੇ ਕਿਉਂ ਕਿ ਜਿਸ ਕੰਟਰੀ ਦੇ ਵਿੱਚ ਅਸੀਂ ਯੂਨਾਈਟਿਡ ਕਿੰਗਡਮ ਦੇ ਵਿੱਚ ਰਹਿ ਰਹੇ ਹਾਂ ਕੰਮ ਕਾਰ ਕਰ ਰਹੇ ਇਹ ਇੱਕ ਸੈਕੂਲਰ ਸਟੇਟ ਆ ਇਹ ਧਰਮ ਨਿਰਪੱਖ ਰਾਜ ਆ। ਇਹ ਗੌਰਮੈਂਟ ਕਹਿੰਦੀ ਕਿ ਆਓ ਤੁਸੀਂ ਕਿੰਨੇ ਜਣੇ ਆ ਤੁਸੀਂ ਸਾਨੂੰ ਦੱਸੋ ਤੁਹਾਨੂੰ ਚਿਲਡਰਨ ਵਾਸਤੇ ਮਿਲੂਗਾ ਆਪਣੇ ਬਜ਼ੁਰਗਾਂ ਵਾਸਤੇ ਮਿਲੂਗਾ ਐਜੂਕੇਸ਼ਨ ਵਾਸਤੇ ਸਾਡੇ ਕੋਲ ਫੰਡ ਹੈਗੇ ਆ ਤੇ ਜੇ ਸਾਡਾ ਨਾਮ ਕਿਤੇ ਹੋਵੇਗਾ ਲਿਖਿਆ ਇਨ ਬਲੈਕ ਐਂਡ ਵਾਈਟ ਤਾਂ ਹੀ ਅਸੀਂ ਕਲੇਮ ਕਰ ਸਕਦੇ ਹਾਂ ਨਾ। ਸੋ ਇਸ ਕਰਕੇ ਮੈਂ ਬ੍ਰਿਟਿਸ਼ ਰਵਿਦਾਸੀਆ ਕੌਂਸਲ ਰਾਏਕਾਰਾ ਸਾਹਿਬ ਨੂੰ ਤਾਂ ਬਹੁਤ ਵਾਰ ਇੱਥੇ ਮਿਲ ਚੁੱਕੇ ਹਾਂ ਬਿੱਕਰ ਹੋਣਾ ਨੂੰ ਮੈਂ ਬਹੁਤ ਬਹੁਤ ਔਰ ਕਾਂਸ਼ੀ ਟੀਵੀ ਨੂੰ ਵਧਾਈ ਦਿੰਦਾ ਕਿ ਇਹ ਬਹੁਤ ਹੀ ਅੱਛੀ ਕੈਂਪੇਨ ਸ਼ੁਰੂ ਕੀਤੀ ਆ ਤੇ ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੇਗਾ। ਸੋ ਵੀ ਆਰ ਵਿਦ ਯੂ। ਥੈਂਕ ਯੂ ਥੈਂਕ ਯੂ ਵੈਰੀ ਮਚ। ਇਹ ਸਨ ਸਾਡੇ ਜੋਸ਼ੀ ਰਾਮ ਜੀ ਕਮੈਂਟਰੀ ਤੋਂ। ਬਹੁਤ ਵਧੀਆ ਮੈਸੇਜ ਸਾਨੂੰ ਦੇ ਕੇ ਗਏ ਬਹੁਤ ਵਧੀਆ ਮੈਸੇਜ ਦੇ ਕੇ ਗਏ ਕਿ ਸਾਨੂੰ ਜਦੋਂ ਅਸੀਂ ਰਵਿਦਾਸੀਆ ਧਰਮ ਲਿਖਾਂਗੇ ਸਾਡੀ ਆਇਡੈਂਟੀ ਹੋ ਜਾਵੇਗੀ ਪਹਿਚਾਣ ਹੋ ਜਾਵੇਗੀ ਤਾਂ ਸਾਨੂੰ ਕਿਹੜੇ ਕਿਹੜੇ ਹੱਕ ਮਿਲ ਸਕਦੇ ਆ। ਅਤੇ ਆਪਾਂ ਸਰੋਤਿਆਂ ਨੂੰ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਗਾਣਾ ਰਿਲੀਜ਼ ਕੀਤਾ ਸਾਨੂੰ ਫੋਨ ਕਰਕੇ ਉਹਦੇ ਬਾਰੇ ਜ਼ਰੂਰ ਦੱਸੋ ਕਿ ਤੁਹਾਨੂੰ ਕਿੱਦਾਂ ਦਾ ਲੱਗਾ। ਹਾਂਜੀ ਰਾਏ ਸਾਹਿਬ ਜੀ। ਹਾਂਜੀ ਜਿਹੜਾ ਸਾਡਾ ਰਾਏ ਸਾਹਿਬ ਜੀ ਗਾਣਾ ਆ ਉਹ 3 ਲੱਖ ਤੋਂ ਉੱਤੇ ਤਾਂ ਵਿਊ ਹੋ ਚੁੱਕੇ ਆ। ਅੱਜ ਅਸੀਂ ਜਿਹੜਾ ਉਹਨੂੰ ਰਿਲੀਜ਼ ਕੀਤਾ ਆ ਅਪਲੋਡ ਅੱਜ ਕੀਤਾ ਸੀ ਜਿੱਦਾਂ ਆਪਾਂ ਵੀਡੀਓ ਹੁਣ ਆਪਾਂ ਦਿਖਾਈ ਆ ਇੱਥੇ ਸਾਰਿਆਂ ਨੂੰ ਉਹਦੇ 3 ਲੱਖ ਤੋਂ ਉੱਤੇ ਵਿਊ ਹੋ ਚੁੱਕੇ ਆ। ਅਤੇ ਨਾਲ ਦੀ ਨਾਲ ਆਪਾਂ ਰਵਿਦਾਸੀਆ ਕਮਿਊਨਿਟੀ ਅਤੇ ਵਾਲਮੀਕੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਬਹੁਤ ਹੀ ਵਧੀਆ ਢੰਗ ਨਾਲ ਸਪੋਰਟ ਕਰ ਰਹੇ ਆ ਗਾਣੇ ਨੂੰ।
हाँ जी राय साहब जी अपने जोशी राम का बहुत धन्यवाद आ फोजल रोड तो प्रधान जी जो 2011 आप मिले से उस तो पहला भी मिलते रहे हैं तो उदो भी इन्हें साथ दिता जो अपने सैकटरी साहब से इन्होंने उस वेले भी इन्ना ही प्यार दिखा लिया जिन्ना हूँ दिखा लिया। हाँ जी असी मीटिंग कर गए तो कॉवेंट्री बड़े प्यार दे नाल मीटिंग की बड़े क्वेश्चन पूछे सारिया चीज़ा। हाँ जी तो बाकी जो कमेटी मैंबर सारे 100% नाल साथ देंगे उन्हें दिता भी आ और कहते जिथे थोड़ी लोड़ है जिदा अपने बोसल ने कहा ना भी जिथे थानू मैन पावर की लोड़ है मेरी कमेटी मैंबर की लोड़ है साड़ी है सन दसो इस तरह आप कॉवेंट्री गए उन्हें भी कहा साड़ी मैन पावर जिहड़े बंदे तुसी साडे विचों जाना चाहते नाल साथ चाहते जिदा का असी नाल हाँ थोड़े ये प्यार आ ये कौम दे भी जिदा आप कह दें मैं कह के हटे से थोड़ा चिर होया भी आप दासां दे दास हाँ उन्होंने चरणों के सेवा करते हैं ये आप सारे ही चाहते हैं भी रविदासिया कम्यूनिटी अगे लैके जाइए। हाँ जी तो ये ता ही लैके जा सकते जिदा अपने सुरवीर अपने जोशी राम जी कॉवेंट्री के फोसल रोड के फोन पर आके सीधा ही कहें भी हाँ असं थोड़े नाल फिर सानू भी हौसला मिलता असं भी उठ के सवेर न उठ के खड़ते हैं भी असं होर करिए। हाँ जी इस कौम लिए होर करिए देखो जी जिदा वोलसल गुरु घर तो प्रधान साहब उन्होंने फोन किया कॉवेंट्री तो किया आप चाहते हैं इदा ही सारे गुरु घर साढ़े नाल जुड़ के जो हमला मारन। हाँ जी तो किन्नी जल्दी असं कितने पहुँच सकते हैं सारे गुरु घर साढ़े नाल जुड़न जुड़े भी आ सारे तो सारे नाल जुड़न कई गुरु घर साढ़े को जूम के उत्ते मीटिंग जिहड़ियां राय साहब नहीं हो चुकी नहीं हो सकियां करोना वायरस के करके कई असी अरेंज कीतियां सी पर करोना वायरस करके वो नहीं आ सके गुरु घर के साढ़े नाल मीटिंग नहीं हुई वो बारे की कहना चाहते आप यही बेनती करते हैं भी तुम ना थोड़ा टैक्नोलॉजी का डिफरेंस लेना पैना असी करोना वायरस को हारने लई तैयार है सही जे आ 10 साल बाद मौका आना है तब भी आ फायदा उठाइए जरूर साड़ा जी करता है गुरु घर संगत के दर्शन करिए संगत ने अपना विचार शेयर करिए हूँ आपां नूं इस मीडिया से करना पैना जूम तो सारे यही बेनती आ अपना प्रोग्राम जिस तरह ना लिया सकते हैं उस तरह मदद करांगे थानू इंस्टॉल कर देवांगे सन फोन तो करो करके साडे नाल गल करो भी तुसीं मैसेज आना चाहते हैं ये अपना फॉरवर्ड थिंकिंग आ सो सारे जिस तरह भी जिस तरीके तरह आप कर सकते हैं फोन पर कर सकते हैं मैसेंजर पर कर सकते जूम पर कर सकते कांची टीवी पर कर सकते हैं इस नेहा बाहर करिए कांची टीवी के स्टूडियो के उत्ते फोन करके साडे नंबर लै सकते हैं उन्होंने कोलों नंबर भी लै जिथे भी तुहानू कोई प्रॉब्लम होवे तुसीं सानू फोन कर सकते हैं। हाँ जी रत्तू जी तुसीं हाँ जी कोई मैसेज देना चाहते हैं खैरा साहब जी अपने मैं पूछना चाहता जी कंसेशन एग्रीमेंट मैनेजमेंट जिहड़ा लिखा है ना इहदे बारे की तुसीं मतलब सानू थोड़ा जिहा दस्सो। हाँ जी जरूर आपां जिहड़ा अगे प्रोग्राम सीगा कम्यूनिटी इंगेजमेंट के बारे अपने जगिंदर जी साहब जी कहिंदे आ ਤਾਂ ਜਿਹੜਾ ਆਪਣਾ ਨਾ ਸੈਂਸਸ ਇੰਗੇਜਮੈਂਟ ਮੈਨੇਜਰ ਆ ਉਹ ਆਪਾਂ ਦੂਸਰੇ ਪ੍ਰੋਗਰਾਮ 'ਤੇ ਇਹਦੇ ਬਾਰੇ ਗੱਲ ਕਰਨੀ ਸੀ ਤਾਂ ਕਮਿਊਨਿਟੀ ਐਡਵਾਈਜ਼ਰ 'ਤੇ ਮੈਂ ਇਹ ਗੱਲ ਕਰਦਾ ਸੀ ਜਿਹੜੇ ONS ਵਾਲੇ ਆ ਉਹ ਕਹਿੰਦੇ ਅਸੀਂ ਤੁਹਾਡੀ ਆਹ ਮਦਦ ਕਰਦੇ ਹਾਂ ਉਹ ਕਹਿੰਦੇ ਤੁਹਾਨੂੰ ਸੈਂਸਸ ਇੰਗੇਜਮੈਂਟ ਮੈਨੇਜਰਸ ਵੀ ਦਿੰਦੇ ਹਾਂ ਜਿੰਨੇ ਇਲਾਕੇ ਆ ਵੁਲਵਰਹੈਂਪਟਨ ਲੈ ਲਓ ਵੈਸਟ ਬ੍ਰੋਮਿਚ ਲੈ ਲਓ ਬਰਮਿੰਗਮ ਲੈ ਲਓ ਜਿੰਨੇ ਏਰੀਏ ਉਹਨਾਂ ਦੇ ਵਿੱਚ ONS ਨੇ ਨਾ ਸੈਂਸਸ ਵਾਲਿਆਂ ਨੇ ਇੰਗੇਜਮੈਂਟ ਮੈਨੇਜਰ ਦੱਸੇ ਜਿਹੜੇ ਸਾਨੂੰ ਸਾਡੀ ਮਦਦ ਕਰਦੇ ਆ ਵੀ ਸਾਨੂੰ ਦੱਸਦੇ ਤੁਹਾਡੀ ਲੋੜ ਕੀ ਆ ਗੁਰਦੁਆਰੇ ਵਾਲਿਆਂ ਨੂੰ ਕਮਿਊਨਿਟੀ ਨੂੰ ਤਾਂ ਉਹਨਾਂ ਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਕਰੋਨਾ ਵਾਇਰਸ ਰਿਸਟ੍ਰਿਕਸ਼ਨ ਕਰਕੇ ਆਪਾਂ ਉਹਨਾਂ ਨੂੰ ਕੋਸ਼ਿਸ਼ ਕਰਦੇ ਵੀ ਜਿਹੜਾ ਤੁਹਾਡੇ ਇਲਾਕੇ ਦਾ ਏਰੀਆ ਦਾ ਸੈਂਸਸ ਇੰਗੇਜਮੈਂਟ ਮੈਨੇਜਰ ਆ ਉਹਨਾਂ ਨੂੰ ਆਪਾਂ ਕਾਂਚੀ ਟੀਵੀ 'ਤੇ ਲਿਆਈਏ ਜੇ ਨਹੀਂ ਤਾਂ ਆਪਾਂ ਇੰਟਰਵਿਊ ਕੋਈ ਜ਼ਰੂਰ ਕੋਸ਼ਿਸ਼ ਕਰਾਂਗੇ ਇੰਟਰਵਿਊ ਕਰ ਲਵੇ ਜਿਸ ਤਰ੍ਹਾਂ ਸਾਨੂੰ ਕਰੋਨਾ ਗਾਈਡੈਂਸ ਮਿਲਦੀ ਗਾਈਡਲਾਈਨ ਮਿਲਦੀ ਕਰੋਨਾ ਵਾਇਰਸ 'ਤੇ ਉਸ ਤਰ੍ਹਾਂ ਆਪਾਂ ਕਰਾਂਗੇ ਜਿਹੜੀਆਂ ਸਾਨੂੰ ਲੋੜਾਂ ਅਸੀਂ ਇਹਨਾਂ ਨੂੰ ਦੱਸਣਾ ਗੁਰਦੁਆਰੇ ਵਾਲਿਆਂ ਨੇ ਕਮਿਊਨਿਟੀ ਸੈਂਟਰਾਂ ਨੇ ਔਰਗਨਾਈਜੇਸ਼ਨਸ ਨੇ ਦੱਸਣਾ ਵੀ ਸਾਨੂੰ ਆਹ ਚੀਜ਼ ਚਾਹੀਦੀ ਆ ਜਦੋਂ ਆਪਾਂ ਨੂੰ ਇੱਕ ਆਈਡੈਂਟੀਫਾਈ ਕੀਤਾ ਇਹਨਾਂ ਦੇ ਨਾਲ ਨਾ ਵੀ ਸਾਡੇ ਕੋਲ ਲੈਂਗੁਏਜ ਪ੍ਰੋਬਲਮ ਪੰਜਾਬੀ ਆਪਾਂ ਨੂੰ ਚਾਹੀਦੀ ਆ ਉਹਨਾਂ ਨੇ ਆਪਾਂ ਨੂੰ ਕਮਿਊਨਿਟੀ ਐਡਵਾਈਜ਼ਰਸ ਵੀ ਦਿੱਤੇ ਆ ਇਹ ਦੋਨਾਂ ਨੇ ਨਾ ਕਮਿਊਨਿਟੀ ਐਡਵਾਈਜ਼ਰਸ ਜਿਹੜੇ ਆ ਇਹਨੀ
ਇਹਨੀ ਆਪਣੀ ਲੈਂਗੁਏਜ ਵਿੱਚ ਜੇ ਪ੍ਰੋਬਲਮ ਆ ਕਿਸੇ ਨੂੰ ਨਹੀਂ ਸਮਝ ਪੈਂਦੀ ਇਹਨੀ ਆਪਣੇ ਵੱਲੋਂ ਸਾਨੂੰ ਦਿੱਤੇ ਐਡਵਾਈਜ਼ਰ ਉਹ ਕਹਿੰਦੇ ਸਾਨੂੰ ਦੱਸੋ ਅਸੀਂ ਕਿੱਥੇ ਜਾਈਏ ਆਪਾਂ ਜਦੋਂ ਹੋਸਟਲ ਪ੍ਰੋਗਰਾਮ ਕੀਤਾ ਕਮਿਊਨਿਟੀ ਐਡਵਾਈਜ਼ਰ ਤਾਂ ਸੈਂਸਸ ਇੰਗੇਜਮੈਂਟ ਮੈਨੇਜਰ ਨੂੰ ਲੈ ਕੇ ਗਏ ਜਦੋਂ ਆਪਾਂ ਜ਼ੂਮ ਕੋਵੈਂਟਰੀ ਵਿੱਚ ਪ੍ਰੋਗਰਾਮ ਕੀਤਾ ਉਹਨਾਂ ਨੂੰ ਨਾਲ ਲੈ ਕੇ ਗਏ ਜ਼ੂਮ 'ਤੇ ਉਹਨਾਂ ਨੂੰ ਨਾਲ ਦਿਖਾ ਲਿਆ ਜਦੋਂ ਆਪਾਂ ਦੂਸਰੇ ਨੌਰਥਹੈਂਪਟਨ 'ਤੇ ਕੀਤਾ ਉਦੋਂ ਵੀ ਆਪਾਂ ਨਾਲ ਰੱਖਿਆ ਸੋ ਉਹ ਜਿਹੜੇ ਆਪਾਂ ਇੰਟਰੋਡਿਊਸ ਕਰਦੇ ਹਾਂ ਹਰੇਕ ਇਲਾਕਿਆਂ ਦੇ ਵਿੱਚ ਵੀ ਤੁਹਾਡਾ ਆਹ ਏਰੀਆ ਆਹ ਤੁਹਾਡਾ ਸੈਂਸਸ ਇੰਗੇਜਮੈਂਟ ਮੈਨੇਜਰ ਆ ਆਹ ਤੁਹਾਡਾ ਕਮਿਊਨਿਟੀ ਐਡਵਾਈਜ਼ਰ ਆ ਕੋਈ ਵੀ ਚੀਜ਼ ਤੁਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਇਹਨਾਂ ਨੂੰ ਪੁੱਛ ਸਕਦੇ ਤੁਹਾਡੀ ਮਦਦ ਕਰੂਗੇ ਜੇ ਕੋਈ ਪ੍ਰੋਬਲਮ ਫੋਰਮ ਭਰਨ ਦੀ ਤੁਹਾਨੂੰ ਕੋਈ ਕਰਾਉਂਦਾ ਨੀਗਾ ਤਾਂ ਇਹਨੀ ਸਾਰੇ ਏਰੀਆ ਦੇ ਵਿੱਚ ਹੈਗੇ ਆ ਆਪਾਂ ਹੈਗੇ ਸਾਨੂੰ ਜਿਹੜੀ ਕੋਈ ਪ੍ਰੋਬਲਮ ਨੈਸ਼ਨਲੀ ਆ ਸਾਰੀ ਕੰਟਰੀ ਵਿੱਚ ਕੋਈ ਪ੍ਰੋਬਲਮ ਆ ਸਾਰਿਆਂ ਨੂੰ ਉਹੀ ਆ ਫਿਰ ਅਸੀਂ ਉਹਦੇ ਬਾਰੇ ਆਪਾਂ ਜ਼ਰੂਰ ONS ਦੇ ਹੈੱਡ ਆਫਿਸ 'ਤੇ ਆਪਾਂ ਲੈ ਕੇ ਜਾਵਾਂਗੇ ਉਹ ਰਿਸਪੋਂਡ ਵੀ ਬਹੁਤ ਫਾਸਟ ਕਰਦੇ ਆ ਇੱਦਾਂ ਦਾ ਨਹੀਂ ਵੀ ਹਾਂ ਕਹਿ ਦਿੰਦੇ ਮੁੜ ਕੇ ਕਰਦੇ ਨੀਗੇ ਤਾਂ ਇਹ ਇੰਗੇਜਮੈਂਟ ਮੈਨੇਜਰਸ ਆ ਇਹਨਾਂ ਦਾ ਰੋਲ ਆ ਆਪਣੇ ਨਾਲ ਸਪੋਰਟ ਕਰਨੀ ਸੋ ਆਪਾਂ ਬਾਕੀ ਜਿੰਨੇ ਗੁਰੂ ਘਰਾਂ ਦੇ ਨਾਲ ਲਿੰਕ ਨਹੀਂ ਹਜੇ ਬਣਿਆ ਬਣਦਾ ਸਾਰਿਆਂ ਤਾਂ ਬਣ ਗਿਆ ਇਹ ਕਰੋਨਾ ਕਰਕੇ ਰੁਕਿਆ ਵੀ ਉਹਨਾਂ ਨੂੰ ਵੀ ਆਪਾਂ ਮੈਨੇਜਰਸ ਇੰਟਰੋਡਿਊਸ ਕਰਾਵਾਂਗੇ ਕੋਈ ਵੀ ਤੁਹਾਨੂੰ ਕਮਿਟੀ ਨੂੰ ਔਰ ਔਰਗਨਾਈਜੇਸ਼ਨ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਬਲਮ ਆ ਲੋਕਲ ਉਹ ਤੁਹਾਡੀ ਮਦਦ ਕਰੇਗੇ ਤਾਂ ਜੇ ਨੈਸ਼ਨਲੀ ਆ ਆਪਾਂ ਉਹਨਾਂ ਨੂੰ ਇਸ਼ੂ ਤੁਹਾਨੂੰ ਨਹੀਂ ਮਿਲਦੇ ਜਦੋਂ ਨਹੀਂ ਫੋਨ ਚੱਕਦੇ ਆਪਾਂ ਉਹਨਾਂ ਦੇ ਚੇਸ ਕਰਾਂਗੇ ਤੁਹਾਡੇ ਨਾਲ ਜੀ ਖੜਾ ਸਾਹਿਬ ਇੱਕ ਮੈਂ ਹੋਰ ਗੱਲ ਪੁੱਛਣਾ ਚਾਹੁੰਦਾ ਜੀ ਫੰਡਿੰਗ ਦੀ ਮੈਨੂੰ ਪਤਾ ਲੱਗਾ ਸੀ ਕਿ ਵੀ ਫੰਡਿੰਗ ਦਾ ਕੋਈ ਤੁਹਾਨੂੰ ਗੌਰਮੈਂਟ ਜੇ ਆ ਰਹੀ ਹੈ ਜਾਂ ਮਤਲਬ ਤੁਸੀਂ ਜੇ ਹਜੇ ਕਮਿਊਨਿਟੀ ਦੇ ਜਿਹੜੀ ਫੰਡਿੰਗ ਆ ਰਹੀ ਹੈ ਉਹਦੇ ਉੱਤੇ ਚੱਲ ਰਹੇ ਹੋ ਹਾਂਜੀ ਰਾਏ ਸਾਹਿਬ ਹਾਂਜੀ ਜਿਹੜੀ ਫੰਡਿੰਗ ਦੀ ਗੱਲ ਕਰਦੇ ਹਾਂ ਆਪਾਂ ਕਿਸੇ ਤਰ੍ਹਾਂ ਦੀ ਕੋਈ ਫੰਡਿੰਗ ਨਹੀਂ ਹਜੇ ਅਪਲਾਈ ਕੀਤਾ ਮਿਲੀ ਉਹ ਅਪਲਾਈ ਕਰਦੇ ਹਾਂ ਇਹ ਸਿਰਫ ਨਾ ਜਿੱਦਾਂ ਵੀ ਪ੍ਰਾਈਵੇਟ ਜਿੱਦਾਂ ਡੋਨੇਸ਼ਨਸ ਦੇ ਨਾਲ ਹਿਸਾਬ ਦੇ ਨਾਲ ਇਹ ਚੱਲਦੇ ਹਾਂ ਗੁਰੂ ਘਰ ਹੈਲਪ ਦੇ ਨਾਲ ਕਮਿਊਨਿਟੀ ਹੈਲਪ ਕਰਦੀ ਆ ਇਸ ਤਰ੍ਹਾਂ ਪ੍ਰੋਗਰਾਮ ਚੱਲਦੇ ਆ ਮੈਂ ਇਹੀ ਚਾਹੁੰਦਾ ਕਿ ਸਾਧ ਸੰਗਤ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਕਿਉਂਕਿ ਆਪਾਂ ਨੂੰ ਕਿਤੇ ਫੰਡਿੰਗ ਨਹੀਂ ਮਿਲਦੀ ਆਪਾਂ ਨੂੰ ਕੋਈ ਗੌਰਮੈਂਟ ਵੱਲੋਂ ਕੋਈ ਇੱਦਾਂ ਦੀ ਚੀਜ਼ ਨਹੀਂ ਵੀ ਸਾਨੂੰ ਦੇ ਰਹੇ ਹਜੇ ਇਹ ਸਿਰਫ ਕਮਿਊਨਿਟੀ ਦੇ ਸਿਰ ਤੇ ਸਾਰਾ ਕੁਝ ਹੋ ਰਿਹਾ ਜੋ ਤੁਸੀਂ ਸੇਵਾ ਕਰਦੇ ਹੈਗੇ ਆ ਫ੍ਰੀ ਸਾਰਾ ਸੇਵਾ ਕਰਦੇ ਹੈ ਇਹ ਜਿੱਦਾਂ ਗੁਰੂ ਘਰ ਸਾਡੀ ਹੈਲਪ ਕਰ ਰਹੇ ਆ ਜਦੋਂ ਤੁਸੀਂ ਕਿਤੇ ਜਾਂਦੇ ਆ ਤੇ ਉਹਦੇ ਨਾਲ ਹੀ ਅਸੀਂ ਜਿਹੜੀ ਕੋਈ ਚੀਜ਼ ਕਰਨੀ ਆ ਤੇ ਉਹਦੇ ਨਾਲ ਹੀ ਕਰਨੀ ਆ ਜਿੱਦਾਂ ਰਾਏ ਸਾਹਿਬ ਹੁਣੀ ਪਹਿਲਾਂ ਵੀ ਪ੍ਰੋਗਰਾਮਾਂ 'ਚ ਦੱਸ ਚੁੱਕੇ ਆ ਲੀਫ ਲੈਟ ਬਣਾਉਣੇ ਰਾਏ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ ਹਾਂਜੀ ਜਿੱਦਾਂ ਕਿਹਾ ਵੀ ਜਿਹੜੀਆਂ ਚੀਜ਼ਾਂ ਅਸੀਂ ਕਰਨੀਆਂ ਆ ਉਹ ONS ਦੇ ਨਹੀਂ ਸਾਡੇ ਲਈ ਕਰਕੇ ਕਰਕੇ ਉਹਨੀ ਇੱਕ ਦੇ ਸਾਨੂੰ ਦੱਸ ਨਹੀਂ ਸਕਦੇ ਤੁਸੀਂ ਕਿੱਦਾਂ ਕਰਨਾ ਕੀ ਕਰਨਾ ਅਸੀਂ ਕਹਿ ਸਕਦੇ ਅਸੀਂ ਕਮਿਊਨਿਟੀ ਵਿੱਚ ਆਹ ਲਿਖਣਾ ਅਸੀਂ ਕਮਿਊਨਿਟੀ 'ਚ ਉਹ ਕਰਨਾ ਉਹ ਚੀਜ਼ਾਂ ਮਟੀਰੀਅਲ ਜਿੱਦਾਂ ਤੁਸੀਂ ਸੌਂਗ ਆ ਜੋ ਰਿਲੀਜ਼ ਕੀਤਾ ਆ ਇਹਦੇ ਵਿੱਚ ਲਿਖਿਆ ਆ ਇਹਦੇ ਵਿੱਚ ਰਿਲੀਜ਼ ਕੀਤਾ ਆ ਹੁਣ ਜਿੱਦਾਂ ਤੁਸੀਂ ਕਹਿੰਦੇ 3 ਲੱਖ ਕਹਿੰਦੇ ਆ 3 ਲੱਖ ਤੋਂ 3 ਲੱਖ ਤੋਂ ਉੱਤੇ ਹੋ ਗਏ ਆ ਜੇ ਸਾਰੇ ਇਸ ਮੈਸੇਜ ਨੂੰ ਲਿੰਕ ਨੂੰ ਗਾਹਾਂ 10 ਜਣਿਆਂ ਕੋਲ ਪਹੁੰਚਾ ਦੋਗੇ ਆਪਣਾ ਕਿੱਥੇ ਚੱਲ ਜਾਣਾ 3 ਮਿਲੀਅਨ ਤੱਕ ਚੱਲ ਜਾਣਾ ਮੈਸੇਜ ਤਾਂ 3 ਮਿਲੀਅਨ ਕੋਈ ਮੈਸੇਜ ਥੋੜ੍ਹਾ ਨਹੀਂ ਹੁੰਦਾ ਹੈਗਾ ਤਾਂ ਸੋ ਇਹ 10 ਤੋਂ ਜਦੋਂ ਤੁਸੀਂ ਇਹ ਨਹੀਂ ਗਾ 10 'ਤੇ ਰੁਕ ਜਾਣਾ ਪਲੀਜ਼ ਜੇ 10 'ਤੇ ਪਹੁੰਚ ਗਏ ਫਿਰ 10 ਹੋਰ ਗਾਹਾਂ ਕਰ ਦਿਓ ਇੱਕ ਦੂਜੇ ਨੂੰ ਮੈਸੇਜ ਤਾਂ ਹੀ ਪਹੁੰਚਣਾ ਆ ਤਾਂ ਬੱਚਿਆਂ ਤੱਕ ਪਹੁੰਚਾਉਣਾ ਆਪਣੇ ਬਜ਼ੁਰਗਾਂ ਤੱਕ ਪਹੁੰਚਾਉਣਾ ਇਹ ਮੈਸੇਜ ਜ਼ਰੂਰੀ ਆ ਸੋ ਇਹ ਜਿਹੜੇ ਲਿੰਕਸ ਜਿੰਨੇ ਭੇਜਦੇ ਆ ਪਲੀਜ਼ ਇਗਨੋਰ ਨਹੀਂ ਕਰਨਾ ਜਿੱਦਾਂ ਤੁਸੀਂ ਕਰਦੇ ਵੀ ਨਹੀਂ ਜਦੋਂ ਲਾਸਟ ਟਾਈਮ ਵੀ ਮੈਸੇਜ ਤਾਂ ਲੇਡੀਜ਼ ਰਿਸਪੋਂਡ ਨਹੀਂ ਕਰਦੇ ਆ ਲੇਡੀਜ਼ ਨੂੰ ਭੇਜਣ ਉਹ ਤਾਂ ਦੂਸਰੇ ਨੂੰ ਵੀ ਭੇਜ ਸਕਦੇ ਬੱਚਿਆਂ ਨੂੰ ਵੀ ਭੇਜ ਸਕਦੇ ਆ ਹਾਂਜੀ ਤਾਂ ਪਰ ਇੱਕ ਦੂਜੇ ਨੂੰ ਮੈਸੇਜ ਭੇਜਣਾ ਜ਼ਰੂਰੀ ਆ ਹਾਂਜੀ ਸੋ ਇਹਦੇ ਵਿੱਚ ਰਾਏ ਸਾਹਿਬ ਜੀ ਆਪਾਂ 3 ਮਿੰਟ ਦੇ ਗਾਣੇ ਦੇ ਵਿੱਚ ਇਹ ਕੋਸ਼ਿਸ਼ ਕੀਤੀ ਆ ਵੀ ਅਸੀਂ ਘਰ ਘਰ ਜਾ ਕੇ ਵੀ ਸਾਰੇ ਜਣੇ ਰਵਿਦਾਸੀਆ ਧਰਮ ਲਿਖੋ ਹਾਂਜੀ ਤੇ ਉਹਦੇ ਵਿੱਚ ਅਸੀਂ 3 ਮਿੰਟਾਂ 'ਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਜੇ ਤੁਸੀਂ ਸਾਰੇ ਜਣੇ ਰਵਿਦਾਸੀਆ ਧਰਮ ਲਿਖੋਗੇ ਤਾਂ ਅਸੀਂ ਕਿੱਥੇ ਪਹੁੰਚ ਸਕਦੇ ਸਾਡੀ ਗਿਣਤੀ ਜਿਹੜੀ ਉਹ ਵੱਧ ਤੋਂ ਵੱਧ ਹੋ ਜੂਗੀ ਅਤੇ ਜੋ ਅਸੀਂ ਚਾਹੁੰਦੇ ਹਾਂ ਫਿਰ ਉਹ ਹੋ ਜੂਗਾ ਜੋ ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ ਜਿੱਦਾਂ ਭਾਅ ਜੀ ਹੁਣੀ ਫੰਡਿੰਗ ਦੀ ਗੱਲ ਕਰਦੇ ਸੀ ਉਹ ਤਦ ਹੀ ਹੋ ਸਕਦਾ ਪੋਸੀਬਲ ਜੇ ਅਸੀਂ ਇਕੱਠੇ ਹੋ ਕੇ ਇੱਕ ਵਾਰੀ ਹਮਲਾ ਮਾਰ ਦਈਏ ਹਾਂਜੀ ਰਤੂ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ ਮੈਂ ਇਹੀ ਮੈਂ ਕਰਨਾ ਸੀ ਕਿਉਂਕਿ ਮੈਨੂੰ ਕਈ ਨੇ ਪੁੱਛਿਆ ਵੀ ਸੀਗਾ ਵੀ ਜਿਹੜੀ ਫੰਡਿੰਗ ਹੈਗੀ ਆ ਕਿੱਦਾਂ ਆ ਰਹੀ ਹੈ ਇਸ ਕਰਕੇ ਮੈਂ ਤੁਹਾਨੂੰ ਇਹ ਕੁਸ਼ਚਨ ਪੁੱਛਿਆ ਵੀ ਜਿਹੜੀ ਫੰਡਿੰਗ ਦਾ ਕਿਉਂਕਿ ਹਰੇਕ ਕੋਈ ਜ਼ਿਆਦਾ ਹਰੇਕ ਕੋਈ ਇਹ ਸੋਚਦੇ ਸ਼ਾਇਦ ਪਤਾ ਨਹੀਂ ਸਾਡੇ ਕੋਲ ਫੰਡਿੰਗ ਗੌਰਮੈਂਟ ਦਿੰਦੀ ਹੈ ਵੀ ਕਿਹੜੇ ਸਾਲ ਤੁਹਾਨੂੰ ਚੱਲਦੀ ਹੈਗੀ ਹੈ ਨਾ ਇਹ ਸਿਰਫ ਕਮਿਊਨਿਟੀ ਦੇ ਉੱਤੇ ਚੱਲਦੀ ਹੈ ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈਗਾ ਕਿਉਂ ਤੁਸੀਂ ਕਈ ਵਾਰੀ ਮੈਂ ਸੁਣੂ ਉਹਨਾਂ ਦਾ ਇਹਨਾਂ ਦਾ ਵੀ ਦੁਗਲ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੈ ਕਿ ਇਹਨੀ ਜੋ ਹਮਲਾ ਮਾਰਿਆ ਜਿਹੜਾ ਗਾ ਗਾਣਾ ਕੱਢਿਆ ਹੈਗਾ ਆ ਹਾਂਜੀ ਇਹ ਕਮਿਊਨਿਟੀ ਇੱਕ ਦਿਖਾਇਆ ਆ ਬਿਲਕੁਲ ਦੇਖੋ ਜੀ ਜਦੋਂ ਮੈਂ ਰਾਏ ਸਾਹਿਬ ਉਹਨਾਂ ਦੇ ਨਾਲ ਜੁੜਿਆ ਸੀ ਕੁਛ 10 ਸਾਲ ਤਾਂ ਹੋ ਗਿਆ 11 ਸਾਲ ਹੁਣ ਰਾਏ ਸਾਹਿਬ ਉਹਨਾਂ ਨਾਲ ਜੁੜਿਆ ਨੂੰ
ਅਤੇ ਕੋਸ਼ਿਸ਼ ਕਰੀ ਦੀ ਆ ਵੀ ਜਦੋਂ ਇਹ ਸਾਡੇ ਨਾਲ ਕੋਈ ਵੀ ਗੱਲਬਾਤ ਸਾਂਝੀ ਕਰਦੇ ਆ ਤਾਂ ਇਹਨਾਂ ਦੀ ਜਿਹੜੀ ਗੱਲਬਾਤ ਆ ਉਹ ਸਾਰਿਆਂ ਤੱਕ ਸ਼ੇਅਰ ਕਰੀਏ ਤਾਂ ਕਿ ਜਿਹੜਾ ਇਹਨਾਂ ਦਾ ਮੈਸੇਜ ਆ ਕਰਕੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਓ ਐੱਨ ਐੱਸ ਵਾਲਿਆਂ ਨਾਲ ਤਾਂ ਰਾਏ ਸਾਹਿਬ ਦੀ ਹੁੰਦੀ ਆ, ਮੀਟਿੰਗ ਵੀ ਹੁੰਦੀ ਆ, ਲੰਡਨ ਵਿੱਚ ਵੀ ਮੀਟਿੰਗ ਹੁੰਦੀ ਆ ਤਾਂ ਰਾਏ ਸਾਹਿਬ ਹੀ ਜਾਂਦੇ ਆ ਅਤੇ ਮੀਟਿੰਗ ਅਟੈਂਡ ਕਰਨ ਤੋਂ ਬਾਅਦ ਹੀ ਇਹ ਸਾਨੂੰ ਸਾਰੇ ਮੈਂਬਰਾਂ ਨੂੰ ਅਪਡੇਟ ਕਰਦੇ ਆ। ਰਾਏ ਸਾਹਿਬ ਇੱਦਾਂ ਹੀ ਹੁੰਦੀ ਆ, ਤੁਸੀਂ ਤਾਂ ਜਦੋਂ ਜਾਂਦੇ ਆ ਤਾਂ ਕਿੱਦਾਂ ਜਾਂਦੇ ਆ ਦੱਸੋ ਸਰੋਤਿਆਂ ਨੂੰ। 2005 ਦੇ ਵਿੱਚ ਓ ਐੱਨ ਐੱਸ ਨੂੰ ਲਿੰਕ ਬਣ ਗਿਆ ਸੀ ਆਪਣਾ, ਉਹਨੀ ਰੋਡ ਸ਼ੋਅ ਆਪਣਾ ਨੌਰਥਹੈਂਪਟਨ ਸੀਗਾ ਜਿੱਥੇ ਗਏ ਉਹਨਾਂ ਦਾ, ਉੱਥੇ ਆਪਾਂ ਦੱਸਿਆ ਵੀ ਅਸੀਂ ਆਪਣੀ ਕਮਿਊਨਿਟੀ ਇਹ ਆਹ ਕਮਿਊਨਿਟੀ ਅਸੀਂ ਆਹ ਰੈਪ੍ਰਜੈਂਟ ਕਰਦੇ, ਤਾਂ ਉਹਨੀ ਸਾਨੂੰ ਇੱਕ ਮੈਂਬਰ ਨੂੰ ਲੈ ਲਿਆ। ਤਾਂ ਜਿੰਨੇ ਆਪਣੇ ਸੇਵਕ ਸੀ ਸਾਰਿਆਂ ਨੇ ਕਿਹਾ ਆਪਣੇ ਫੋਲ ਰਵਿਦਾਸ ਜੀ ਕਹਿੰਦੇ ਵੀ ਮੈਨੂੰ ਦਾਸ ਨੂੰ ਮੌਕਾ ਦੇ ਦਿੱਤਾ ਵੀ ਲੰਡਨ ਦੇ ਵਿੱਚ ਮੀਟਿੰਗਾਂ 'ਤੇ ਜਾਣਾ, ਰਿਪ੍ਰਜੈਂਟ ਕਰਨਾ ਆ। ਉੱਥੇ ਮੀਟਿੰਗਾਂ ਜਿਹੜੀਆਂ ਹੁੰਦੀਆਂ ਲੰਡਨ ਵਾਲੀਆਂ ਆ ਉਹ ਸਾਰੀ ਓ ਐੱਨ ਐੱਸ ਬਾਰੇ ਗੱਲ ਕਰਦੇ, ਇਕੱਲਾ ਇਹ ਨੀਗਾ, ਉਹ ਡੇਟਾ ਸਿਕਿਉਰਿਟੀ ਬਾਰੇ ਕਰਦੇ, ਡੇਟਾ ਪ੍ਰੋਟੈਕਸ਼ਨ ਬਾਰੇ ਕਰਦੇ ਆ, ਡੇਟਾ ਜਿਹੜੇ ਕਿੱਦਾਂ ਡੇਟਾ ਡਿਸਟ੍ਰੀਬਿਊਟ ਕਰਨਾ, ਉਹ ਬਹੁਤ ਲੰਮਾ ਚੱਕਰ ਆ, ਸਮਝਣਾ ਬੜਾ ਔਖਾ ਦ ਹੋਲ ਸਿਸਟਮ ਕਰਕੇ ਸਾਰੀ ਕੰਟਰੀ ਨੂੰ ਗਿਣਤੀ ਕਰਨੀ ਕੋਈ ਈਜ਼ੀ ਗੱਲ ਨਹੀਂ, ਸੌਖੀ ਨੀਗੀ। ਤਾਂ ਉਹਨੇ 94% ਸਕਸੈਸ ਰੇਟ ਲਿਆਉਣਾ 96। ਹੋਰ ਆਪਣੇ ਤੁਸੀਂ ਕੁਛ ਹੋਰ ਕਹਿਣਾ ਚਾਹੋਗੇ? ਬ੍ਰਿਟਿਸ਼ ਜਿਹੜੀ ਹੈਗੀ ਇਹਨਾਂ ਦੀ ਕੋਈ ਨਵੀਂ ਥੋੜ੍ਹੀ ਕੋਈ ਅਪਡੇਟ ਅਪਡੇਟ ਹੈਗੀ ਹੈ ਕੋਈ? ਹਾਂਜੀ, ਇਹਨਾਂ ਦੀ ਤਾਂ ਅਪਡੇਟ ਹੁਣ ਆਪਣੇ ਨਾ ਜਿਹੜਾ ਇੰਗੇਜਮੈਂਟ ਪ੍ਰੋਗਰਾਮ ਆ ਇਹਨੇ ਵੀ ਆਪਣਾ ਜਿੱਦਾਂ ਕਹਿੰਦੇ ਮਾਰਕੀਟਿੰਗ ਮਟੀਰੀਅਲ ਸ਼ੁਰੂ ਕਰ ਦੇਣਾ ਆ। ਆਸ ਇਹ ਆਪਾਂ ਇਹੀ ਕਿਹਾ ਵੀ ਸਾਡੀ ਜਿਹੜੀ ਮੀਡੀਆ ਆ, ਸਾਡਾ ਆਹ ਮੀਡੀਆ ਆ ਜਿਹੜੇ ਤੁਸੀਂ ਮੈਸੇਜ ਦੇਣਾ ਓ ਐੱਨ ਐੱਸ ਨੇ ਵੀ ਸਾਡੇ ਮੀਡੀਆ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਆਪਾਂ ਉਹਦੇ ਵਿੱਚ ਇਹ ਕਰਦੇ ਹਾਂ ਵੀ ਸਾਤੋਂ ਵੱਧ ਤੋਂ ਵੱਧ ਵੀ ਆਪਣੇ ਵਿੱਚ ਵੀ ਮਟੀਰੀਅਲ ਆਉਣਾ ਚਾਹੀਦਾ ਆਪਣੇ ਆਪਣੇ ਉਹਨਾਂ ਦਾ ਓ ਐੱਨ ਐੱਸ ਦਾ ਵੀ ਮੈਸੇਜ। ਤਾਂ ਜਿਹੜੇ ਓ ਐੱਨ ਐੱਸ ਦੇ ਔਫਿਸਰ ਆ ਉਹ ਅੱਗੇ ਵੀ ਆਪਣੇ ਨਾਲ ਸਾਥ ਦਿੰਦੇ, ਆਪਣੇ ਨਾਲ ਜ਼ੂਮ 'ਤੇ ਵੀ ਆਉਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਟੀ ਵੀ 'ਤੇ ਵੀ ਆਉਣ, ਸਾਡੇ ਜਿਹੜੇ ਸਹੋਤੇ ਆ ਟੀ ਵੀ 'ਤੇ ਵਾਚ ਕਰਦੇ ਉਹਨਾਂ ਨੂੰ ਵੀ ਮੈਸੇਜ ਉਹ ਆਪ ਪਰਸਨਲੀ ਆ ਕੇ ਦੇਣ ਜਦੋਂ ਇੰਟਰਵਿਊ ਦੇ ਹਿਸਾਬ ਨਾਲ ਦੇਣ। ਸੋ ਉਹ ਸਾਰੇ ਇਸ ਤਰ੍ਹਾਂ ਤਿਆਰ ਆ, ਤਾਂ ਉਹਨਾਂ ਦੀ ਆਪਾਂ ਅਰੇਂਜਮੈਂਟ ਕਰਦੇ ਹਾਂ, ਹੌਲੀ ਹੌਲੀ ਪ੍ਰੋਗਰਾਮ ਤੁਹਾਡੇ ਸਾਹਮਣੇ ਲਿਆਵਾਂਗੇ। ਡਿਫਰੈਂਟ ਵਾਂਸ ਹਜਿੰਦਰ ਜੀ ਹੁਣੀ ਤੁਸੀਂ ਅਰੇਂਜ ਕਰਦੇ ਆ, ਇਹਨਾਂ ਨੇ ਇਹ ਨਹੀਂ ਮੈਨੇਜ ਕਰਦੇ ਸਾਰਾ ਪ੍ਰੋਗਰਾਮ ਕਿਹਦੇ ਆਉਣਾ ਕਿਹਦੇ ਨਹੀਂ, ਇਹਨਾਂ ਕੋਲੋਂ ਬੇਨਤੀ ਕਰਾਂਗੇ ਤਾਂ ਵੀ ਵੱਧ ਤੋਂ ਵੱਧ ਆਪਾਂ ਡਿਫਰੈਂਟ ਲਿਆਈਏ। ਰਾਜ ਸਾਹਿਬ ਜੀ, ਜਦੋਂ ਵੀ ਕੋਈ ਆਪਣੇ ਨਾਲ ਕਿਸੇ ਦੀ ਵੀ ਗੱਲਬਾਤ ਹੁੰਦੀ ਹੈ, ਕੋਈ ਵੀ ਕੰਛ ਟੀ ਵੀ 'ਤੇ ਆਣ ਕੇ ਪ੍ਰੋਗਰਾਮ ਕਰਨਾ ਚਾਹੁੰਦਾ ਤਾਂ ਆਪਾਂ ਉਹਨਾਂ ਦਾ ਨਾਮ ਲਿਖ ਲੈਂਦੇ ਹਾਂ, ਜਿੱਦਾਂ ਵੀ ਟਾਈਮ ਹੁੰਦਾ ਸੈੱਟ ਕਰਕੇ ਕੰਛ ਟੀ ਵੀ ਨਾਲ ਅਰੇਂਜ ਕਰਕੇ ਉਹਨਾਂ ਨੂੰ ਦੱਸ ਦਿੰਦੇ ਹਾਂ। ਜਿੱਦਾਂ ਹੁਣ ਤੁਸੀਂ ਦੱਸਿਆ ਹੀ ਆ ਵੀ ਕਮਿਊਨਿਟੀ ਇੰਗੇਜਮੈਂਟ ਜਿਹੜੇ ਐਡਵਾਈਜ਼ਰ ਆ ਜਾਂ ਮੈਨੇਜਰ ਆ ਉਹਨਾਂ ਨਾਲ ਜਦੋਂ ਵੀ ਸਾਡੀ ਕੋਈ ਗੱਲਬਾਤ ਹੋਵੇਗੀ ਜਾਂ ਅਸੀਂ ਉਹਨਾਂ ਨੂੰ ਕਿਤੇ ਕੰਛੀ ਟੀ ਵੀ 'ਤੇ ਲਿਆਣ ਕੇ ਸਰੋਤਿਆਂ ਦੇ ਨਾਲ ਲਾਈਵ ਗੱਲਬਾਤ ਕਰਾਈਏ ਤਾਂ ਕਿ ਜੋ ਕੁਛ ਵੀ ਸਰੋਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਉਹ ਲਾਈਵ ਫੋਨ ਕਰਕੇ ਪੁੱਛ ਸਕਦੇ ਆ, ਅਤੇ ਉਹਨਾਂ ਬਾਰੇ ਤੁਸੀਂ ਕਹਿਣਾ ਚਾਹੁੰਦੇ ਜੀ? ਇਸ ਤਰ੍ਹਾਂ ਹੈ ਵੀ ਜਿਹੜਾ ਮੈਂ ਪਹਿਲਾਂ ਪ੍ਰੋਗਰਾਮ ਦੱਸਿਆ ਸੀ ਵੀ ਜਿਹੜੀ ਓ ਐੱਨ ਐੱਸ ਉਹ ਸਾਡੇ ਲਈ ਕੀ ਕਰਦੇ ਆ, ਹਾਂਜੀ, ਜਿਹੜੀ ਚੀਜ਼ ਉਹਨਾਂ ਨੂੰ ਤੁਸੀਂ ਸਾਨੂੰ ਦੱਸਣਾ ਫੋਨ ਕਰਕੇ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਆਈਡੈਂਟੀਫਾਈ ਕਰਦੇ ਤੁਹਾਨੂੰ ਲੋੜਾਂ ਕੀ ਆ, ਹਾਂਜੀ, ਕਰਕੇ ਜਿੰਨੀਆਂ ਕੁ ਤਾਂ ਸਾਡੀ ਸੋਚ ਵਿੱਚ ਹੈਗੀਆਂ ਉਨੀਆਂ ਤਾਂ ਅਸੀਂ ਕਰੀ ਜਾਂਦੇ ਹਾਂ। ਅਸੀਂ ਗਰੁੱਪ ਹੀ ਬਣਾਇਓ ਆ, ਵਟਸਐਪ ਗਰੁੱਪ ਹੀ ਬਣਾਇਓ ਜਿਹਨਾਂ ਵਿੱਚ ਮੈਂਬਰਾਂ ਦੀ ਜਦੋਂ ਕੋਈ ਵੀ ਸਲਾਹ ਲਈ ਦੀ ਪਹਿਲਾਂ ਆਪਣੇ ਯੂਜ਼ਰ ਗਰੁੱਪ ਤੋਂ ਸਲਾਹ ਲਈ ਦੀ ਵੀ ਆਹ ਕਰਨ ਲੱਗੇ ਇਹਦੇ ਬਾਰੇ ਤੁਹਾਡਾ ਵਿਚਾਰ ਕੀ ਆ। ਇਸੇ ਤਰ੍ਹਾਂ ਅਸੀਂ ਕਾਂਛੀ ਟੀ ਵੀ ਦੇ ਵਿਊਜ਼ ਨੂੰ ਵੀ ਇਹੀ ਕਹਿੰਦੇ ਜਿਹੜੀਆਂ ਤੁਹਾਨੂੰ ਲੋੜਾਂ ਆ, ਫਿਰ ਜਿਹੜੀਆਂ ਚੀਜ਼ਾਂ ਨਹੀਂ ਉਹ ਅਨੈਸ ਕਰ ਸਕਦੇ ਉਹ ਸਾਨੂੰ ਜਿਹੜੀਆਂ ਕਰਨੀਆਂ ਪੈਣੀਆਂ ਜਿਹੜੀਆਂ ਤੁਸੀਂ ਚਾਹੁੰਦੇ ਆ ਵੀ ਕਿਸ ਤਰ੍ਹਾਂ ਆਪਾਂ ਵੱਧ ਤੋਂ ਵੱਧ ਇਹ ਮੈਸੇਜ ਇੰਗੇਜ ਕਰ ਦਈਏ ਸਾਰਿਆਂ ਨੂੰ ਵੀ ਸਾਰਿਆਂ ਤੱਕ ਮੈਸੇਜ ਪਹੁੰਚ ਜਾਵੇ। ਵੈਰੀ ਗੁੱਡ, ਸੌਂਗ ਇਜ਼ ਵਨ ਆਫ ਦੈਮ। ਸਾਨੂੰ ਅੱਜ ਸੈਲੀਬ੍ਰੇਟ ਕਰਨ ਲੱਗੇ ਹੋ ਵੀ ਇੱਕ ਸੌਂਗ ਰਿਲੀਜ਼ ਹੋਇਆ ਆ, ਤਾਂ ਇਹ ਵਨ ਮੈਸੇਜ ਆ, ਤਾਂ ਇਹਦੇ ਵਿੱਚੋਂ ਸਾਨੂੰ ਸੁਜੈਸਟ ਨਾ ਦੇਵੋ ਜ਼ਰੂਰ, ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵੀ ਜਿੰਨੀਆਂ ਕੁ ਆਪਾਂ ਇਸ ਵੇਲੇ ਟਾਈਮ ਫਰੇਮ ਦੇ ਵਿੱਚ ਆਪਾਂ ਲਿਆ ਸਕਦੇ ਆਪਾਂ ਜ਼ਰੂਰ ਲਿਆਵਾਂਗੇ। ਤਾਂ ਇਹਦੇ ਵਿੱਚ ਇੱਕ ਚੀਜ਼ ਆ, ਇੱਥੇ ਸੈਂਸਸ ਨਹੀਂ ਮੁੱਕ ਜਾਂਦੇ, ਜਿਹੜਾ ਨਾ 2021 ਦੇ ਵਿੱਚ ਸੈਂਸਸ ਹੋ ਜਾਣੀ ਆ, ਆਪਾਂ ਆਪਣੇ ਆਈਡੈਂਟੀਫਾਈ ਡੇਟਾ ਕਰ ਲੈਣਾ, ਆਪਾਂ ਹੱਕ ਮੰਗਣੇ ਸ਼ੁਰੂ ਕਰ ਦੇਣੇ ਆ, ਫਿਰ ਜਿਹੜੀ 2031 ਸੈਂਸਸ ਆਉਣੀ ਆ ਹਾਂਜੀ ਉਹਦੇ ਲਈ ਵੀ ਤਿਆਰੀ ਕਰਨੀ ਪੈਣੀ ਆ। ਬਿਲਕੁਲ, ਤਾਂ ਹੁਣ ਜਿੱਦਾਂ ਵੀ ਆਪਣੇ ਨਾਲ ਯੰਗ ਪੀਪਲ ਜੁੜੇ ਆ, ਆਪਣੇ ਨਾਲ ਆਪਣੇ ਜ਼ੂਮ 'ਤੇ ਜੁੜਦੇ ਜਿੱਦਾਂ ਹਰਜਿੰਦਰ ਜੀ ਆ, ਤਾਂ ਹੋਰ ਵੀ ਆਪਣੇ ਨਾਲ ਜੁੜਦੇ ਯੰਗ ਪੀਪਲ ਜੁੜਨ, ਜਿਹਨੀ ਗਾਹਾਂ ਇਹਦੇ ਵਿੱਚੋਂ ਫਾਇਦਾ ਜਿਹਨਾਂ ਨੂੰ ਲੈਣਾ, ਜਿਹਨੀ ਫਾਇਦਾ ਜਿੱਦਾਂ ਸਾਡੇ ਨਾਲ
ਪੂਨਮ ਸੰਗਰੇ ਜੀ ਸੋਰੀ ਜੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵੀ ਤੁਹਾਡੇ ਨਾਲ ਕਾਫੀ ਤੁਹਾਡਾ ਸਹਿਯੋਗ ਦਿੰਦੇ ਆ, ਹਾਂਜੀ ਉਹਨਾਂ ਦਾ ਵੀ ਥੈਂਕ ਯੂ ਬਹੁਤ ਬਹੁਤ। ਹਾਂਜੀ ਉਹਨਾਂ ਦਾ ਵੀ ਬਹੁਤ, ਪੂਨਮ ਸੰਗਵੀ ਦਾ ਵੀ ਉਹ ਮਾਸਟਰਸ ਡਿਗਰੀ ਕੀਤੀ ਹੋ ਆ, ਦੂਸਰੇ ਡਿਗਰੀ ਕੀਤੀ ਹੋ, ਮਾਸਟਰਸ ਕੀਤੀ ਹੋ ਆ, ਤਾਂ ਵੈਲਫੇਅਰ ਐਂਡ ਵੈਲਬੀਇੰਗ ਦਾ, ਐਜੂਕੇਸ਼ਨ ਦਾ ਉਹ ਖਿਆਲ ਰੱਖਦੇ ਆ, ਤਾਂ ਔਰ ਉਹ ਸਾਰਿਆਂ ਨੂੰ ਇਸੇ ਤਰ੍ਹਾਂ ਇੰਗੇਜ ਕਰਦੇ ਆ ਵੀ ਸਾਡਾ ਵੈਲਬੀਇੰਗ ਕਿੱਦਾਂ ਠੀਕ ਰਹਿਣਾ ਚਾਹੀਦਾ। ਉਹਨੀ ਡਾਕਟਰ ਅੰਬੇਦਕਰ ਦਾ ਜ਼ਿਕਰ ਕਰਦੇ ਆ, ਤਾਂ ਜਿੱਦਾਂ ਆਪਾਂ ਕਿਹਾ ਡਾਕਟਰ ਅੰਬੇਦਕਰ ਉਹਨਾਂ ਦੀ ਉਹਨੀ ਯੰਗ ਜਦੋਂ 2011 'ਤੇ ਵੀ ਪ੍ਰੈਜੈਂਟੇਸ਼ਨ ਕਰਦੇ ਸੀ ਉਦੋਂ ਡਿਫਰੈਂਟ ਟੋਪਿਕ ਸੀ, ਹੁਣ ਡਿਫਰੈਂਟ ਆ। ਆਪਾਂ ਸਾਰੇ ਜਿਹੜੀ ਸੈਂਸਸ ਆ ਨਾ ਇਹਦੇ ਵਿੱਚੋਂ ਫਾਇਦਾ ਲੈਣਾ, ਆਪਾਂ ਨੂੰ ਸਾਰੇ ਤਰ੍ਹਾਂ ਦੇ ਇੰਟਲੈਕਚੁਅਲਸ ਚਾਹੀਦੇ ਆ, ਬਿਲਕੁਲ ਬ੍ਰੇਨਸ ਚਾਹੀਦੇ ਵੀ ਜੇ ਅਸੀਂ ਆਹ ਚੀਜ਼ ਕਰੀਏ ਸਾਨੂੰ ਆਹ ਫਾਇਦਾ ਪੈਣਾ ਆ। ਜਿੰਨੇ ਵੱਖਰੇ ਤੋਂ ਵੱਖਰੇ ਆਪਾਂ ਡਿਫਰੈਂਟ ਆਈਡੀਆ ਲਵਾਂਗੇ, ਤਾਂ ਉਹਦੇ ਵਿੱਚੋਂ ਫਿਰ ਜਿੱਦਾਂ ਕਹਿੰਦੇ ਆ ਵੀ ਜਿਹੜਾ ਤਾਂ ਆਪਣਾ ਰਿਲੀਜਨ ਦਾ ਕੁਐਸਚਨ ਆ ਉਹਦੇ ਵਿੱਚ ਗਵਰਨਮੈਂਟ ਵੋਲੰਟਰੀ ਕੁਐਸਚਨ ਆ, ਗਵਰਨਮੈਂਟ ਇਹੀ ਚਾਹੁੰਦੀ ਆ ਵੀ ਉਹ ਕੁਐਸਚਨ ਦੇ ਵਿੱਚ ਅਸੀਂ ਕਿੱਥੇ ਡਿਫਰੈਂਟ ਵੱਖਰੇ ਵੱਖਰੇ ਰਿਲੀਜਨ ਆ, ਜਿੱਦਾਂ ਆਪਣੇ ਜੋਸ਼ੀ ਰਾਮ ਜੀ ਹੁਣੇ ਦੱਸਿਆ ਆ ਪ੍ਰਧਾਨ ਕੋਵੈਂਟਰੀ ਨੇ ਵੀ ਇੱਥੇ ਬਹੁਤ ਟੋਲਰੈਂਟ ਆ ਗਵਰਨਮੈਂਟ, ਜੇ ਟੋਲਰੈਂਟ ਆ ਫਿਰ ਉਹਨਾਂ ਨੂੰ ਆਪਾਂ ਨੂੰ ਇਹ ਵੀ ਰਹਿਣਾ ਪੈਣਾ ਵੀ ਅਸੀਂ ਇੱਕ ਦੂਜੇ ਨਾਲ ਰਲ ਮਿਲ ਕੇ ਕਿੱਦਾਂ ਰਹਿਣਾ, ਰਲ ਮਿਲ ਕੇ ਆਪਾਂ ਕਿੱਦਾਂ ਟਾਈਮ ਪਾਸ ਕਰਨਾ ਆ, ਜੇ ਰਲ ਮਿਲ ਕੇ ਇੱਕ ਦੂਜੇ ਦੀ ਅਪਰੀਸ਼ੀਏਟ ਕਰਨਾ, ਆਪਾਂ ਇੱਕ ਦੂਜੇ ਦੇ ਨਾਲ ਐਨਮੀਜ਼ ਨਹੀਂ ਬਣਾਉਣੇ, ਆਪਾਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਬਣਾਉਣੀ ਆ ਵੀ ਸਾਡਾ ਜਿਹੜਾ ਧਰਮ ਆ ਆਹ ਕਹਿੰਦਾ, ਸਾਡਾ ਧਰਮ ਆਹ ਕਹਿੰਦਾ, ਲੈਟਸ ਅਪਰੀਸ਼ੀਏਟ ਅੰਡਰਸਟੈਂਡਿੰਗ ਕਰਨ ਲਈ ਆ। ਜਿਹੜੀ ਹੈਗੀ ਵਾਟ ਇਜ਼ ਯੋਰ ਐਥਨਿਕ ਗਰੁੱਪ, ਇਹ ਜਿਹੜਾ ਹੈਗਾ ਇਹ ਪੋਲਿਸੀ ਮੇਕਿੰਗ ਆ, ਇਹ ਗਵਰਨਮੈਂਟ ਇੱਥੇ ਪੋਲਿਸੀਜ਼ ਬਣਾਉਂਦੀ ਆ ਵੀ ਆਹ ਕਮਿਊਨਿਟੀ ਇੰਨੀ ਹੈ, ਇਹਦੇ ਵਿੱਚ ਮੈਂਬਰਸ ਆ ਇੰਨੀ ਕਮਿਊਨਿਟੀ ਆ, ਤਾਂ ਇਹਨਾਂ ਲਈ ਇਹਨਾਂ ਦੀਆਂ ਲੋੜਾਂ ਕੀ ਆ, ਲੋੜਾਂ ਕਿੱਦਾਂ ਪੂਰੀਆਂ ਕਰਨੀਆਂ, ਤਾਂ ਉਹ ਉੱਥੇ ਐਥਨਿਕ ਕਮਿਊਨਿਟੀ 'ਤੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਲਿਖਣਾ ਪੈਣਾ ਵੀ ਰਵਿਦਾਸੀ ਆਪਾਂ ਹੈਗੇ ਹਾਂ, ਵਾਲਮੀਕੀ ਆਪਾਂ ਹੈਗੇ ਹਾਂ। ਤਾਂ ਜੇ ਤੁਸੀਂ ਮੈਨੂੰ ਕਿੰਨੇ ਡੇਟ ਦੱਸਦੇ ਆ ਵੀ ਆਪਣੀ ਕਮਿਊਨਿਟੀ ਜਿਹੜੀਆਂ ਨਾ 8 ਗੁਣਾ ਜ਼ਿਆਦੀਆਂ ਬਾਕੀਆਂ ਨਾਲੋਂ ਇੰਡੀਆ ਦੇ ਵਿੱਚ, ਜੇ ਕਹਿ ਦਿਓ 20 ਕੋਈ ਕਿੰਨੇ ਪਰਸੈਂਟ ਕਹਿੰਦਾ, ਜੇ ਉਹਦੇ ਹਿਸਾਬ ਨਾਲ ਦੇਖਿਆ ਜਾਵੇ ਸਾਡੀ 8 ਗੁਣਾ ਇੱਥੇ ਵੀ ਕਮਿਊਨਿਟੀ ਜ਼ਿਆਦਾ ਹੋਣੀ ਚਾਹੀਦੀ ਆ, ਠੀਕ ਆ ਨਾ? ਬਿਲਕੁਲ। ਤਾਂ ਜੇ 8 ਗੁਣਾ ਜ਼ਿਆਦਾ ਆ, ਹੁਣ ਹਮਲਾ ਮਾਰ ਕੇ ਦਿਖਾ ਦਿਓ ਹੈਗੇ ਆ, ਕਹਿਣੇ ਦੇ ਨਾਲ ਹੋਰ ਹੁੰਦਾ, ਕਰਨੇ ਦੇ ਨਾਲ ਹੋਰ ਹੁੰਦਾ ਆ, ਹੁਣ ਕਰਕੇ ਸਾਨੂੰ ਦੱਸੋ। ਲਾਈਵ ਕਾਲ ਲੈ ਲਈ, ਉਸ ਤੋਂ ਬਾਅਦ ਗੱਲਬਾਤ ਜਾਰੀ ਰੱਖਾਂਗੇ। ਹਾਂਜੀ ਹੈਲੋ ਜੀ, ਜੈਗੁਰਦੇਵ ਜੀ। ਹੈਲੋ ਜੀ, ਜੈਗੁਰਦੇਵ ਜੀ। ਧੰਨ ਗੁਰਦੇਵ ਜੀ, ਕੌਣ ਸਾਹਿਬ ਬੋਲਦੇ ਜੀ? ਮੈਂ ਤੋਂ ਬੰਮਾ ਬੋਲਦਾ ਜੀ, ਬਲਾਲ ਤੋਂ। ਹਾਂਜੀ, ਕੀ ਕਹਿਣਾ ਚਾਹੁੰਦੇ ਭਾਅ ਜੀ? ਅਤੇ ਮੈਂ ਪੁੱਛਣਾ ਚਾਹੁੰਦਾ ਜੀ, ਆਪਣਾ ਪ੍ਰੋਗਰਾਮ ਦੇਖ ਰਿਹਾ, ਬਹੁਤ ਸੋਹਣਾ ਚੱਲ ਰਿਹਾ, ਮਿਹਨਤ ਹੋ ਰਹੀ ਸਾਰੀ ਦੁਨੀਆ ਨੂੰ, ਸੰਗਤ ਨੂੰ ਆਪਣੀ ਨੂੰ। ਥੈਂਕ ਯੂ ਜੀ। ਅਤੇ ਗੱਲ ਪੁੱਛਣਾ ਚਾਹੁੰਦਾ ਵੀ ਆਪਣੀ ਕੋਈ ਇਹ ਗਿਣਤੀ ਵੀ ਆ ਵੀ ਕਿੰਨੀ ਕੁ ਗਿਣਤੀ ਹੋਣੀ ਚਾਹੀਦੀ ਆ ਉੱਧਰ ਉਸ ਦਿਨ ਕੋਈ? ਭਾਜੀ ਗਿਣਤੀ ਤਾਂ ਰਾਜ ਸਾਹਿਬ ਤੁਸੀਂ ਇਹਨਾਂ ਦਾ ਜਵਾਬ ਦੋਗੇ ਇਹਨਾਂ ਦੀ ਗੱਲ ਦਾ? ਹਾਂਜੀ ਹਾਂਜੀ, ਮੈਂ ਕੋਈ ਇਹ ਸਵਾਲ ਤਾਂ ਪੁੱਛਣਾ ਚਾਹੁੰਦਾ ਜੀ, ਮੈਂ ਵੀ ਜਦੋਂ ਪਤਾ ਵੀ ਕਿੰਨੀ ਗਿਣਤੀ ਚਾਹੀਦੀ ਆ, ਕੋਈ ਹੈਗੀ ਕੋਈ ਹਿਸਾਬ ਤਾਂ ਗਿਣਤੀ ਦਾ ਵੀ, ਤਾਂ ਇਹ ਮੜ ਜਾ ਦੱਸਿਓ ਆਪਣੀ ਗਿਣਤੀ ਕਿੰਨੀ ਸੀ ਤੇ ਹੁਣ ਕਿੰਨੀ ਹੋਣੀ ਚਾਹੀਦੀ ਆ, ਹੁਣ ਦੀ ਜਿਹੜੀ ਆ ਉਹਦੇ ਬਾਰੇ ਤਾਂ ਹਜੇ ਨਹੀਂ ਦੱਸਿਆ ਜਾ ਸਕਦਾ, ਉਹਦੇ ਬਾਰੇ ਦੱਸ ਨਹੀਂ ਸਕਦਾ। ਲਾਸਟ ਬਾਰੇ ਇਹ ਪੁੱਛਦੇ ਆ ਵੀ ਸਾਨੂੰ ਲਿਮਿਟ ਕਿੰਨੀ ਹੋਣੀ, ਲਿਮਿਟ ਤਾਂ ਇਹਦੇ ਵਿੱਚ ਅਨਲਿਮਿਟਡ ਆ, ਵੱਧ ਤੋਂ ਵੱਧ ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਹੈ, ਉਹਦੇ ਵੀ ਸਾਨੂੰ ਇੰਨੇ 2 ਲੱਖ 4 ਲੱਖ ਕਿੰਨੇ ਸਾਨੂੰ ਚਾਹੀਦੀ ਹੈਗੀ ਆ, ਤਾਂ ਕਿ ਸਾਨੂੰ ਜਿਹੜੀ ਫੰਡਿੰਗ ਵਗੈਰਾ ਹੈਗੀ ਗੌਰਮੈਂਟ ਦੇ ਥਰੂ ਹੋਵੇ ਸਾਨੂੰ ਇਹ ਸਾਨੂੰ ਸਹੂਲਤਾਂ ਮਿਲਣ। ਰਾਜ ਸਾਹਿਬ ਜੀ ਐਕਸਪਲੇਨ ਕਰੋ ਪਲੀਜ਼। ਆਪਣੇ ਪਹਿਲੀ ਗੱਲ 2011 ਦੇ ਵਿੱਚ ਆਪਣੇ 2011 ਵਿੱਚ 11,000 ਹੋ ਗਈ ਆ, ਉੱਤੇ 11,000 ਤੋਂ ਉੱਤੇ, ਉਹਦੇ 11,558 ਸੀਗੀ ਨਾ, 11,000 ਤੋਂ ਉੱਤੇ। ਹਾਂਜੀ, ਤਾਂ ਜਿਹੜੀ ਕਹਿੰਦੇ ਚਾਹੀਦੀ ਆ, ਜੇ ਤੁਸੀਂ ਹੁਣ ਹੱਕ ਮੰਗਣੇ ਆ, ਵੱਧ ਤੋਂ ਵੱਧ ਤਾਂ ਗਿਣਤੀ ਚਾਹੀਦੀ ਆ, 1-2 ਲੱਖ 3 ਲੱਖ 4 ਲੱਖ ਕਰੋ, ਜੇ ਹੁਣ ਮੈਸੇਜ ਇੰਨੇ ਲੱਖਾਂ ਤੱਕ ਚੱਲ ਗਿਆ ਆ, ਉਹ ਕਿਤੇ ਰਹਿੰਦੇ ਹੀ ਆ, ਬਿਲਕੁਲ ਉਹਨੇ ਤਾਂ ਸੁਣਨਾ ਤਾਂ ਉਹਨੇ ਹੀ ਆ ਮੈਸੇਜ। ਉਹਨਾਂ ਨੂੰ ਇੱਕ ਬੇਨਤੀ ਆ ਵੀ ਇਹਦੇ ਵਿੱਚ ਕੋਈ ਵੀ ਆਪਣੇ ਘਰ ਦੇ ਵਿੱਚ ਲੈ ਲਓ, ਕਮਿਊਨਿਟੀ ਵਿੱਚ ਲੈ ਲਓ, ਪ੍ਰੋਬਲਮਾਂ ਬਹੁਤ ਹੁੰਦੀਆਂ ਆ, ਉਹਨਾਂ ਨੂੰ ਹੱਲ ਕਰਨਾ ਪੈਂਦਾ, ਨਹੀਂ ਹੁੰਦੇ ਕਿੰਨੇ ਆ, ਪਰ ਇੱਕ ਆਈਡੈਂਟੀ ਲੈ ਕੇ ਤੁਰੋ, ਐਥਨਿਕ ਗਰੁੱਪ ਦੀ ਆਈਡੈਂਟੀ। ਜੇ ਅਸੀਂ ਐਥਨਿਕ ਆਈਡੈਂਟੀ ਲੈਂਦੇ ਹਾਂ ਰਵਿਦਾਸੀਆ, ਉਹਦੇ 'ਚ ਰਵਿਦਾਸੀਆ ਲਿਖ ਦਿਓ, ਜਦੋਂ ਵਾਲਮੀਕ ਲਿਖਦੇ ਹਾਂ ਵਾਲਮੀਕ ਲਿਖ ਦਿਓ, ਇਹਦੇ ਵਿੱਚ ਇਹ ਆ ਵੀ ਜਿੰਨੀ ਵੱਧ ਤੋਂ ਵੱਧ ਗਿਣਤੀ ਹੋਊਗੀ ਉਨੇ ਆਪਣੇ ਆਵਾਜ਼ ਸੁਣੂਗਾ। ਜੇ ਆਪਣੇ ਸਰ ਜੀ ਆਪਾਂ ਇੱਕ ਲਾਈਵ ਕਾਲ ਲੈ ਲਈਏ, ਉਸ ਤੋਂ ਬਾਅਦ ਗੱਲਬਾਤ ਜਾਰੀ ਰੱਖਾਂਗੇ। ਹਾਂਜੀ ਹੈਲੋ ਜੀ। ਹੈਲੋ ਜੀ, ਜੈਗੁਰਦੇਵ ਭਾਅ ਜੀ।
हाँ जी कौन साहब बोलते जी? मैं बोल रहा जी सोहन लाल इतों नॉर्थहैम्पटन तो। हाँ जी प्रोग्राम थोड़ा देखना है, मतलब बहुत चंगा लग रहा जी सानू, जिहड़ा मतलब कम्यूनिटी दी बारे मतलब सोच रहे हैं या सेवा कर रहे हैं। हाँ जी थैंक यू जी। तो इस तरह ही जी एक दूजे नाल रल के सारा जी अपना कार्य सारा सही हो जाए। हाँ जी तो उम्मीद है भी आने वाले समय सारा कुछ वधिया होगा। वधिया हो जूगा। हाँ जी तो बस इहो ही आ कि चढ़दिया कलां च रहो। थैंक यू जी। बस इन्ना कुछ कहते हो जी, क्या करते जी। थैंक यू वेरी मच जी। हाँ जी हाँ जी राय साहब जी। हाँ जी नॉर्थहैम्पटन तो अपने सोहन लाल जी। हाँ जी थैंक यू थोड़ा जरा तुम इन्ना हौसला दें कि चीज़ों से आप इन्ने लायक तो है नहीं ना साढ़े बच्चे इन्ने गुण हैगे ये तो सिर्फ कौम के प्यार आ जरा खिंचदा आ प्यार दे नाल करदे आ जो तुम सानू यह प्यार दिखा दे तो हौसला देंदे साडा भी हौसला बढ़ता भी होर करिए जिदा नॉर्थहैम्पटन ने भी आपू हर वेले जो ही कोई भी चीज़ कही आ अपने प्रधान जी आ हलन साहब जी बल हलन साहब जी उन्होंने जो ही आप रिक्वेस्ट की उदों ही उन्हें पूरी मनी आ जूम से भी अपने ना प्रोग्राम करते सेवा भी करते सारे तरह के तो इन का नॉर्थहैम्पटन कमेटी का वो कहते राय साहब जी आप एक रिक्वेस्ट आई है कि साडा गाना जो एक बार होर चलाया जाए। अच्छा तो स्रोतियां की जी फरमाइश पूरी करनी चाहिए। नहीं चाहिए चलो सुना मम्मी साहब जी आप कहते हैं भी एक बार गाना जो होर प्ले किया जाए।
राय साहब जी साढ़े स्रोतियां की फरमाइश थी कि गाना एक बार दोबारा सुनाया जाए तो असी उन्होंने फरमाइश को पूरा किया है तो असी चाहते हैं कि वह खुश रहन स्रोते साढ़े जिन्होंने डिमांड की सी कि सानू दोबारा गाना सुनाया जाए। हाँ जी रत्तू साहब जी कुछ पूछना चाहते हैं। हाँ जी मैं अपने रायखड़ा वाले पूछना चाहता सीगा भी आप जो पढ़े लिखे है अपने को यंग है चलो वह फार्म ऑनलाइन कर सकते इधर भी तुम करना है क्योंकि पहले भी पहले आप जी सू पुछे जी किसी ने भी जोड़े सियाने बंदे है उन्होंने तुम कोई अरेजमेंट कोई इदा चीज़ बनाई है जी भी हाँ भी आप उन्होंने घर जाके उन्होंने इदा दस भी आदा चीज़ करनी है इदा करनी है या असी कोई वॉलंटियर रखी है भी हाँ भी हाँ जी घर जाके उन्होंने फॉर्म भर हाँ लैके जाके उन्होंने फॉर्म जो फिल कर हाँ या गुरुद्वारे आ जाए उत्थे असी अपने इलाके हेल्प कर देनी फॉर्म भरन की जो कोई कहिंदा सानू फॉर्म भरन की लोड़ सो इस तरह वॉलंटियर्स अपन तो वन कर ले। राय साहब जी अनीता कैले जर्मन तो राजकुमार जी सौथल तो वो सानू कह रहे कि तुहाडा गाना बहुत वधिया उन्हां दा असीं बहुत बहुत अपने वालों तो अपनी पूरी मैनेजमेंट टीम वालों थैंक यू कहिंदे आ कि उन्होंने साडे गाने नूं बहुत वधिया कहा थैंक यू जी। हाँ जी राय साहब जी हाँ जी इस तरह जदों अप्रीसीएशन आउंदी आ कोई चीज़ की फिर जी करता भी होर भी चीज़ बनाइए बद तो बद एंड चीज़ा जो टाइम भी लगता है ये स्किल्स भी चाहिए तो अपन स्किल सैट जरूर होने चाहिए आ मोहरे जिन्हें वॉलंटियर्स आओगे बद तो बद आके सेवा नाल साथ देन यंगस्टर्स की बहुत लोड़ आ। राय साहब आप बेनती कर सकते हैं जी यंग जनरेशन आ कि वो साढ़े नाल जुड़े तो साड़ी हेल्प करे वॉलंटियर तौर पर जे किसी फॉर्म भरन की दिक्कत है तो वह फॉर्म भरन जाके जे किसी लैपटॉप या कंप्यूटर के उ जाके भी किसी की हेल्प करनी पैंदी आ तो वो जाके जरूर हेल्प की जा सके तो आप स्रोतियां यही कहना चाहते हैं कि तुम इस तरह ही कंछी टीवी देखते रहा करो तो सारे प्रोग्रामों की वो सपोर्ट करते रहा करो कंछी टीवी की सपोर्ट करते रहा करो ताकि वह तो वह तो वधिया वधिया प्रोग्राम लैके आता रहे इस तरह ही संसद का प्रोग्राम आप फिर भी लैके आवेंगे तो सारे जन ही सपोर्ट करया करो। राय साहब आप जो नैक्सट टाइम भी आवेंगे तो बाकी जे गल्लां साडियां रह गई तो कोई भी कॉलर जे किसी की कॉल नहीं लग पाई सारे जय गुरुदेव धन गुरुदेव।